सम्मान जो गुरु सवारे हो, वाहगुरु जी का खालसा, वाहगुरु जी की फतेह। अज दी गुरमत कलवासे च आप सारे नूं जी आया। हर शुक्रवार की तरह अज भी असी भगत बाणी विचों कुछ चुनवे शब्द के विचार जो सांझे करते हाँ। अज भी भगत कबीर जी का शब्द आप जी के नाल सांझा कर रहे हाँ। नित उठ कोरी गागर आने, लीपल जियो ग्यो, ताना बन्ना कुछ ना सूझे, हर हर रस लपट्यो। हमारे कुल कोने राम क्यों, जबकि माला लई नपूते तपते सुख ना प्यो। ये शब्दी विचार भी राया सिंह जी करेंगे। केड़ी माला, केड़ी बंदगी ते की सिस्टम संसार दा, भगतां दा ते संसारियां दा जोड़ क्यों नहीं बनता, ये कुछ विचार साढ़े नाल सांझे करेंगे शब्द दे राही। बेनती करदा वीर जी कृपा करो जी, अज दे शब्द विचार शुरू करो। वाहगुरु जी का खालसा, वाहगुरु जी की फतह। ओंकार सतनाम कर्ता पुरख निर्भो निर्वैर अकाल मूरत अजूनी सैभं गुर प्रसाद वाह गुरु वाह गुरु वाह गुरु वाह गुरु जी का खालसा वाहगुरु जी की फतेह। सारी संगत का आज के प्रोग्राम में बहुत बहुत स्वागत है जी। तो संगत जी, आज असी जिस शब्द की विचार करनी है उसके जो मैनू लग्या वो जरा कन्वे हो रहा सन मैसेज वो मैं इस स्लाइड पे लिखिया, तो तुसी कृपा करके ये देखो। मैं लग्या भी ये विच कबीर साहब जी सानू दस रहे हैं कि सच्चियार जीवन जीवना ते फिर गुरमत का प्रचार करना, ये लिए कि मुश्किलां जिहड़ियां ने संभावित तौर पर सानू आ सकदियां ने। तो आओ आपां शब्द विचार करांगे ते देखिए, ते आओ उस तो पहला कि शुरू करिए जी। मैं अपना इस एक शब्द आप पहले पाठ कर लेंगे। जमा करना जी, कौन थोड़ी जी है स्लाइड उच्ची नीवी जी हो रही है। शुरू कर दे रहे जी, स्लाइड मेरी ठीक नहीं हो रही, क्षमा करना। तो शब्द है जी बिलावल राग का शब्द है। नित उठ कोरी गागर आना, लीपत जियो गयो, ताना बाना कछु न सूझे, हर हर रस लपटे हो। हमारे कुल कोने राम कहो, हो जबकि माला लई नपूते तब ते सुख ना पयो। हमारे कुल कोने राम कहो, जबकि माला लई नपूते तब ते सुख ना पयो। रहाओ सुनो जिठानी सुनो दरानी, अचरज एक पयो, सात सूद इन मुंडिये खोए, ए मुंडिया क्यों ना मोयो। सर्व सुखा का स्वामी सर्व सुखा का एक हर स्वामी, सो गुर नाम दियो। संत प्रहलाद की पैज जिन राखी, हर नाकश नख बिदरियो। घर के देव पितर की छोड़ी, गुरु को शब्द लियो। कहत कबीर सगल पाप खंडन, संता लै उदरी। तो यह है शब्द सतसंग जी कबीर साहब जी का उचारिया श्री गुरु ग्रंथ साहिब के पन्ना 856 से। मैं आप पासों खिमा मांग के इस शब्द की जिहड़ी पिट भूमि है वो कुछ 15 मिनट का समा लगावगा शब्द शुरू करने तो पहला। पर आओ पहला देख लीए शब्द की तरतीब की। ये शब्द जेड़ा ना ये कबीर साहब जी का उचारिया, उंज जिस असी शब्द पढ़ते हाँ तो पहलियां तुकां तो प्रभाव पैंदा है भी शायद कबीर साहब जी की माँ ने उचार ये ठीक है। कबीर साहब की माँ ने उचारे नहीं, ये जेड़े शब्द ने शब्द कबीर साहब जी के।
ਪਰ ਕਬੀਰ ਸਾਹਿਬ ਜੀ ਆਪਣੇ ਸ਼ਬਦਾਂ ਦੇ ਵਿੱਚ ਆਪਣੀ ਮਾਂ ਦੀ ਗੱਲ ਕਹਿ ਰਹੇ ਨੇ ਕਿ ਮੇਰੀ ਮਾਤਾ ਜਿਹੜੀ ਹੈ ਉਹ ਇੰਜ ਕਹਿੰਦੀ ਹੈ ਜਾਂ ਮੇਰੀ ਮਾਤਾ ਦਾ ਇਹ ਖਿਆਲ ਹੈ। ਤੋ ਜਿਹੜੇ ਪਹਿਲੇ ਦੋ ਬੰਦ ਨੇ ਇਹ ਔਰ ਜਿਹੜਾ ਰਹਾਉ ਦਾ ਬੰਦ ਹੈ ਇਹ ਕਬੀਰ ਸਾਹਿਬ ਜੀ ਨੇ ਕਲਮਬੰਦ ਕੀਤੇ ਨੇ ਆਪਣੀ ਮਾਤਾ ਦੇ ਖਿਆਲ, ਜੋ ਉਹਦੀ ਮਾਤਾ ਉਹਨਾਂ ਦੀ ਮਾਤਾ ਕਹਿੰਦੀ ਹੈ, ਜੋ ਉਹਦੇ ਖਿਆਲ ਨੇ ਕਬੀਰ ਸਾਹਿਬ ਨੇ ਲੁਕਾਈ ਨੂੰ ਦੱਸਣ ਲਈ ਇਹ ਹੈ ਕਿ ਇਹ ਲਫ਼ਜ਼ ਮੇਰੀ ਮਾਂ ਦੇ ਨੇ, ਮੇਰੀ ਮਾਤਾ ਇੰਜ ਕਹਿੰਦੀ ਹੈ। ਤੇ ਜਿਹੜੇ ਦੂਸਰੇ ਲਫ਼ਜ਼ ਨੇ ਤੇ ਜਿਹੜੇ ਖਿਮਾ ਕਰ ਜਿਹੜੇ ਦੂਸਰੇ ਅਗਲੇ ਬੰਦ ਨੇ ਦੋ, ਉਹ ਕਬੀਰ ਸਾਹਿਬ ਜੀ ਆਪਣਾ ਜਵਾਬ ਦਿੰਦੇ ਨੇ, ਜਿਹੜਾ ਜਵਾਬ ਉਹਨਾਂ ਨੇ ਆਪਣੀ ਮਾਤਾ ਨੂੰ ਦਿੱਤਾ ਹੋਏਗਾ ਜਾਂ ਗੱਲ ਕੀਤੀ ਹੋਵੇਗੀ। ਤੋ ਇਹਦੇ ਵਿੱਚ ਕਬੀਰ ਸਾਹਿਬ ਜੀ ਨੇ ਆਪਣੇ ਬਚਨਾਂ ਰਾਹੀਂ ਆਪਣੇ ਮਾਂ ਦਾ ਰਵੱਈਆ, ਜਿਹੜਾ ਉਹ ਗਿਲਾ ਕਰਦੀ ਮਾਂ, ਉਹ ਔਰ ਜਿਹੜਾ ਆਪਣਾ ਨਿੱਤ ਦਾ ਕਰਤੱਵ ਹੈ, ਉਹ ਸਾਰਾ ਕੁਝ ਸਾਨੂੰ ਸਮਝਾਉਂਦੇ ਨੇ। ਇਹ ਹੈ ਜੀ ਸ਼ਬਦ ਦੀ ਤਰਤੀਬ। ਤੇ ਸ਼ਬਦ ਦਾ ਵਿਸ਼ਾ ਵਸਤੂ ਜਿਹੜਾ ਹੈ ਇਹ ਬੜਾ ਧਿਆਨ ਮੰਗਦਾ ਹੈ। ਜਿਸ ਵੇਲੇ ਸ਼ਬਦ ਪੜ੍ਹਦੇ ਹਾਂ ਉਹਦੇ ਵਿਚਾਰ ਕਰਦੇ ਹਾਂ ਜੀ, ਤੇ ਉਹਦੇ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਚਿਆਰ ਜੀਵਨ ਜੀਉ ਕੇ ਹੀ ਮਨੁੱਖਾ ਜਨਮ ਸਫਲ ਹੋ ਸਕਦਾ। ਪਰ ਸਚਿਆਰ ਜੀਵਨ ਜਿਉਣ ਲਈ, ਮਨੁੱਖਾ ਜਨਮ ਸਫਲ ਕਰਨ ਲਈ ਸਾਨੂੰ ਮਨ, ਵਚ ਤੇ ਕਰਮ, ਸਾਡਾ ਮਨ ਵੀ ਪਵਿੱਤਰ ਹੋਵੇ, ਸਾਡੇ ਬਚਨ ਵੀ ਸਾਫ਼ ਹੋਣ ਤੇ ਸਾਡੇ ਕਰਮ ਵੀ ਨਿਰਮਲ ਹੋਣ। ਇਹ ਹੈ ਸਚਿਆਰ ਜੀਵਨ ਜਿਉਣ। ਹੋਰ ਸਚਿਆਰ ਜਿਹੜਾ ਹੈ ਉਹ ਕਿਸੇ ਸਮਝੋ ਵੀ ਖਾਸ ਅਵਸਥਾ ਦਾ ਨਾਂ ਨਹੀਂ ਹੈ। ਇੱਕ ਆਮ ਜਿਵੇਂ ਅਸੀਂ ਸੰਸਾਰੀ ਜੀਵਨ ਜਿਉ ਰਹੇ ਹਾਂ, ਜਿਉਣਾ ਤਾਂ ਇਸੇ ਤਰ੍ਹਾਂ ਹੀ, ਪਰ ਉਹਦੇ 'ਚ ਕੀ ਹੈਗਾ ਕਿ ਸਾਡੇ ਜਿਉਣ ਦੀ ਜਿਹੜਾ ਲਾਈਫ ਸਟਾਈਲ ਹੈ ਸਾਡਾ, ਉਹ ਚਾਹੇ ਸਾਡੇ ਮਨ ਦਾ ਹੋਵੇ, ਸੋਚਣ ਦੀ ਸ਼ਕਤੀ ਕੀ ਹੈ, ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਸੋਚਦੇ ਹਾਂ, ਜਾਂ ਅਸੀਂ ਕਿਹੋ ਜਿਹੇ ਬਚਨ ਬੋਲਦੇ ਹਾਂ, ਲੋਕਾਂ ਨਾਲ ਕੈਸਾ ਡਾਇਲੋਗ ਕਰਦੇ ਹਾਂ, ਔਰ ਸਮਾਜ ਵਿੱਚ ਕਿਵੇਂ ਵਿਚਰਦੇ ਹਾਂ। ਇਹ ਤੇ ਤੀਸਰਾ ਹੈ ਜਿਹੜੇ ਅਸੀਂ ਕਰਮ ਕਰਦੇ ਹਾਂ, ਉਹਨਾਂ ਕਰਮਾਂ ਦੇ ਵਿੱਚ ਕਿਆ ਸਾਡੇ ਕਰਮ ਨਿਰਮਲ ਨੇ। ਜੇਕਰ ਸਚਿਆਰ ਜੀਵਨ ਜਿਉਣਾ ਤਾਂ ਉਹਦੇ ਲਈ ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ, ਮਨ, ਵਚ ਤੇ ਕਰਮ ਜਿਹੜੇ ਨੇ, ਇਹ ਨਿਰਮਲ ਹੋਣੇ ਜ਼ਰੂਰੀ ਨੇ। ਤੋ ਅਗਲੀ ਗੱਲ ਜਿਹੜੀ ਹੈ ਉਹ ਇਸ ਸ਼ਬਦ ਵਿੱਚ ਜਿਹੜੀ ਉੱਗੜ ਕੇ ਸਾਹਮਣੇ ਆਉਂਦੀ ਹੈ ਬਈ ਜਿਹੜੇ ਉੱਚੇ ਸੁੱਚੇ ਜੀਵਨ ਵਾਲੇ ਲੋਕ ਨੇ ਨਾ, ਜ਼ਰਾ ਦੇਖਣਾ ਉੱਚਾ ਸੁੱਚਾ ਜੀਵਨ ਕਿੰਨੀ ਚੰਗੀ ਗੱਲ। ਅਸੀਂ ਸਾਰੇ ਕਹਿੰਦੇ ਜੀਵਨ ਉੱਚਾ ਸੁੱਚਾ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ, ਹਰ ਕੋਈ ਚਾਹੁੰਦਾ, ਮੈਂ ਵੀ ਚਾਹੁੰਦਾ, ਤੁਸੀਂ ਵੀ ਚਾਹੁੰਦੇ ਹੋਣ ਕਿ ਸਾਡਾ ਜੀਵਨ ਬੜਾ ਉੱਚਾ ਸੁੱਚਾ ਹੋਵੇ। ਪਰ ਖਿਆਲ ਰੱਖਣਾ ਕਬੀਰ ਸਾਹਿਬ ਨੇ ਸਾਨੂੰ ਦੱਸਿਆ ਕਿ ਉੱਚੇ ਸੁੱਚੇ ਜੀਵਨ ਵਾਲੇ ਮਹਾਂਪੁਰਖਾਂ ਦਾ ਸਮਾਜ ਵਿੱਚ ਵਿਚਰਨਾ ਬੜਾ ਔਖਾ ਹੈ। ਉਹ ਕਿਉਂ ਔਖਾ ਹੈ ਆਪਾਂ ਗੱਲ ਕਰਨੀ ਹੈ। ਉਹਦਾ ਕਾਰਨ, ਮੁਕਸਰ ਕਾਰਨ, ਛੋਟਾ ਜਿਹਾ ਸੰਖੇਪ ਕਾਰਨ ਇਹ ਹੈ ਕਿ ਆਮ ਸੰਸਾਰੀਆਂ ਦੀ ਸੋਚ ਬੜੀ ਛੋਟੀ ਹੁੰਦੀ, ਨੀਵੇਂ ਪੱਧਰ ਦੀ ਹੁੰਦੀ। ਇਸ ਕਰਕੇ ਉਹਨਾਂ ਦਾ ਜਿਹੜੇ ਉੱਚੇ ਸੁੱਚੇ ਜੀਵਨ ਵਾਲੇ ਨੇ ਉਹਨਾਂ ਦਾ ਮੇਲ ਨਹੀਂ ਬਣਦਾ, ਕਿਉਂਕਿ ਉੱਚੇ ਸੁੱਚੇ ਜੀਵਨ ਵਾਲਿਆਂ ਦੀ ਸੋਚਣੀ ਕੁਝ ਹੋਰ ਹੁੰਦੀ ਹੈ, ਕਰਨੀ ਕੁਝ ਹੋਰ ਹੁੰਦੀ, ਜਿਵੇਂ ਉਹਨੇ ਉੱਪਰ ਗੱਲ ਕੀਤੀ ਹੈ ਮਨ, ਵਚ ਤੇ ਕਰਮ। ਤੇ ਜਿਸ ਵੇਲੇ ਆਮ ਸੰਸਾਰੀ ਹੈ ਉਹਦੇ ਹੋਰ ਨੇ, ਇਸ ਕਰਕੇ ਆਪਸ 'ਚ ਉਹਨਾਂ ਦਾ ਤਾਲਮੇਲ ਨਹੀਂ ਬੈਠਦਾ। ਤੇ ਕਿਉਂਕਿ ਆਮ ਸੰਸਾਰੀ ਜਿਹੜਾ ਹੈ ਉਹ ਤੇ ਗੁਰਬਾਣੀ 'ਚ ਸਾਨੂੰ ਤੁੱਕ ਆਪ ਜੀ ਪੜ੍ਹ ਲਓ ਅੱਗੇ ਲਿਖੀ ਹੈ ਕਿ ਖਾਜੈ ਪੈਜੈ ਰਲੀ ਕਰੀਜੈ ਬਿਨ ਭਗਤੀ ਬਾਦ ਮਰੀਜੈ। ਇਹ ਗੁਰੂ ਨਾਨਕ ਸਾਹਿਬ ਜੀ ਦੇ ਬੋਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 1026 ਦੇ, ਕਿ ਆਮ ਤੌਰ ਤੇ ਅਸੀਂ ਔਰ ਅਸੀਂ ਕਹਿੰਦੇ ਵੀ ਹਾਂ ਵੀ ਇਹ ਜੱਗ ਮਿੱਠਾ ਅਗਲਾ ਕਿ ਡਿੱਠਾ, ਅਸੀਂ ਇਹ ਚਾਹੁੰਦੇ ਕਿ ਮੈਂ ਖਾਣਾ ਪੀਣਾ ਮੇਰਾ ਚੰਗਾ ਹੋਵੇ, ਮੇਰਾ ਰਹਿਣ ਸਹਿਣ ਚੰਗਾ ਹੋਵੇ, ਮੇਰਾ ਡਰੈਸਅਪ ਚੰਗਾ ਹੋਵਾਂ, ਮੇਰਾ ਵਪਾਰ ਚੰਗਾ ਹੋਵੇ, ਮੇਰੀ ਮੁਲਾਜ਼ਮਤ ਚੰਗੀ ਹੋਵੇ, ਬਸ ਮੈਨੂੰ ਤਾਂ ਇੰਨਾ ਹੀ ਕੁਝ, ਇਹ ਸਮਝਦੇ ਹਾਂ ਵੀ ਸਾਡਾ ਜੀਵਨ ਸਫਲ ਹੈ। ਪਰ ਇਹ ਸੰਸਾਰੀ ਜੀਵਨ ਹੈ, ਭਗਤਾਂ ਦਾ ਜਾਂ ਸਚਿਆਰ ਮਨੁੱਖ ਦਾ ਜੀਵਨ ਇਹ ਨਹੀਂ। ਉਹ ਜਿਉਂਦੇ ਤਾਂ ਇਸ ਤਰ੍ਹਾਂ ਹੀ ਨੇ, ਪਰੰਤੂ ਉਹ ਇਹਨਾਂ ਚੀਜ਼ਾਂ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਦੀ ਸੋਚ ਬੜੀ ਉੱਚੀ ਹੈ, ਉਹਨਾਂ ਦੀ ਸੋਚ ਬੜੀ ਵਿਸ਼ਾਲ ਹੈ। ਤੋ ਅਸਲ 'ਚ ਕਬੀਰ ਸਾਹਿਬ ਨਾਲ ਇਹੀ ਭਾਣਾ ਵਰਤਿਆ। ਆਪਾਂ ਦੇਖੋ ਰਹਾਉ ਦੀ ਤੁਕ ਵਿੱਚ, ਜ਼ਰਾ ਪੜ੍ਹਦੇ ਹਾਂ ਪਹਿਲੇ, ਹਮਾਰੇ ਕੁਲ ਕੌਣੇ ਰਾਮ ਕਹਿਓ। ਮੈਂ ਬੇਨਤੀ ਕੀਤੀ ਹੈ ਨਾ ਵੀ ਕਬੀਰ ਸਾਹਿਬ ਨੇ ਇਹ ਦੱਸਿਆ ਕਿ ਮੇਰੀ ਮਾਤਾ ਦਾ ਖਿਆਲ ਹੈ, ਸੋ ਮਾਂ ਕਹਿੰਦੀ ਏ ਕਿ ਦੱਸੋ ਲੋਕੋ ਹਮਾਰੇ ਕੁਲ ਕੌਣੇ ਰਾਮ ਕਿਉਂ, ਸਾਡੇ ਕੁਲ 'ਚ ਕਿਹੜਾ, ਸਾਡੇ ਕੁਲ 'ਚ ਕਿਹੜਾ ਲੋਕੀ ਰਾਮ, ਰਾਮ ਦਾ ਮਤਲਬ ਹੈ ਭਗਤੀ, ਰੱਬ ਦੀ ਭਗਤੀ ਕਰਨੀ, ਕਿਉਂ ਕਬੀਰ ਸਾਹਿਬ ਵਾਹਿਗੁਰੂ ਨੂੰ ਹਰ ਵੇਲੇ ਯਾਦ ਰੱਖਦੇ ਸਨ। ਉਹਨਾਂ ਦਾ ਲਾਈਫ ਸਟਾਈਲ ਇਹੋ ਜਿਹਾ ਸੀਗਾ ਕਿ ਕੰਮ ਕਾਰ ਤੇ ਕਰਨਾ ਹੈ, ਪਰੰਤੂ ਹਰ ਵੇਲੇ ਬੜੇ ਪਵਿੱਤਰ ਜੀਵਨ ਹੋਣ ਕਰਕੇ ਉਹਨਾਂ ਦੇ ਬਚਨ ਵੀ ਪਵਿੱਤਰ ਸਨ, ਕੰਮ ਕਰਨ ਦਾ ਢੰਗ ਵੀ ਉਹਨਾਂ ਦਾ ਬੜਾ ਪਵਿੱਤਰ ਸੀ। ਦੇਖੋ ਨਾ ਜਿਹੜੇ ਆਮ ਸੰਸਾਰੀ ਨੇ, ਆਪਾਂ ਆਮ ਸੰਸਾਰੀ ਜਿਹੜੇ ਕੋਈ ਚਾਹੇ ਵਪਾਰ ਕਰਦਾ ਹੈ ਜਾਂ ਕੁਛ ਵੀ ਕਰਦਾ, ਸਾਡਾ ਨਿਸ਼ਾਨਾ ਕੁਛ ਹੋਰ ਹੁੰਦਾ ਹੈ।
ਪਰੰਤੂ ਜਿਹੜਾ ਸਚਿਆਰ ਮਨੁੱਖ ਹੈ ਉਹਦਾ ਨਿਸ਼ਾਨਾ ਹੁੰਦਾ ਹੈ ਕਿ ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਏ। ਤੋ ਇਸ ਕਰਕੇ ਜਿਹੜੀ ਕਬੀਰ ਸਾਹਿਬ ਦੀ ਮਾਂ ਹੈ ਉਹਨੂੰ ਬੜਾ ਹੀ ਓਪਰਾ ਲੱਗਦਾ ਹੈ ਵੀ ਇਹ ਜਿਹਨਾਂ ਲੋਕਾਂ ਦੀ ਸੰਗਤ ਕਰਦਾ ਹੈ, ਕਿਉਂਕਿ ਜੈਸਾ ਸਾਡਾ ਵਰਤਾਓ ਹੋਏ ਉਹੋ ਜਿਹਾ ਸਾਡਾ ਸਰਕਲ ਵੀ ਬਣ ਜਾਂਦਾ, ਮਿਲਣ ਵਾਲੀ ਬਣ ਜਾਂਦੇ ਨੇ। ਤੇ ਕਬੀਰ ਸਾਹਿਬ ਦੀ ਮਾਂ ਨੂੰ ਓਪਰਾ ਲੱਗਦਾ ਵੀ ਇਹ ਕੀ ਗੱਲ ਹੈਗੀ, ਤਾਂ ਕਰਕੇ ਕਹਿੰਦੇ ਹਮਾਰੇ ਕੋਲ ਕੌਣ ਦੇ ਰਾਮ ਕੇ। ਜੇ ਕਬੀਰ ਨੂੰ ਪੁੱਛਦੀ ਹੋਣੀ ਹੈ ਉਹਦੀ ਮਾਂ, ਤੇ ਉਹ ਕਹਿੰਦੇ ਹੋਣੀ ਬਈ ਮਾਂ ਤੇ ਉਸ ਵਾਹਿਗੁਰੂ ਦਾ ਪਰਮਾਤਮਾ ਦਾ ਨਾਮ ਲੈਣਾ, ਉਹਦੇ ਨਾਮ ਲੈ ਕੇ ਆਪਣੀ ਸੁੱਚੀ ਮੁੱਚੀ ਕਿਰਤ ਵਿਰਤ ਕਰਦਾ। ਮਾਂ ਕਹਿੰਦੀ ਹੋਣੀ ਨਹੀਂ ਤੂੰ ਇਹ ਵੀ ਕਰ ਉਹ ਵੀ ਕਰ। ਦੇਖੋ ਨਾ ਕੰਮ ਕਾਰ ਚ ਵੀ ਸਾਨੂੰ ਕਈ ਵਾਰੀ ਦੁਨੀਆਦਾਰੀ ਦੇ ਤੌਰ ਤੇ ਅਸੀਂ ਤਾਂ ਠਾਵੇਂ ਕਰਨਾ ਪੈਂਦਾ। ਕਬੀਰ ਸਾਹਿਬ ਕਰਦੇ ਨਹੀਂ ਹੋਣੇ, ਉਹ ਕਹਿੰਦੇ ਨਹੀਂ ਇਹ ਚੰਗਾ ਸਾਡੇ ਘਰ ਭਗਤ ਪੈਦਾ ਹੋ ਗਿਆ, ਹਮਾਰੇ ਕੋਲ ਕੌਣ ਹੈ ਰਾਮ ਕੇ। ਕਹਿੰਦੀ ਸਾਡੇ ਕੋਲ ਚ ਕਿਹੜਾ ਰਾਮ ਕਹਿੰਦੇ ਸੀ। ਦੇਖੋ ਇਹਦੀ ਸੰਗਤ ਜੀ ਮੈਨੂੰ ਖਿਮਾ ਕਰਨਾ, ਜਿਹੜੀ ਵਰਣ ਵੰਡ ਕੀਤੀ ਹੈ ਨਾ ਉਹਦੇ ਮੁਤਾਬਕ, ਮਤਲਬ ਜਿਹੜੇ ਚਾਰ ਵਰਣ ਬਣਾਏ ਨੇ, ਇਹ ਜਿਹੜਾ 100 ਕਾਲ ਜਿਹੜੇ ਕੱਪੜਾ ਬੁਣਨ ਵਾਲੇ ਕੰਮ ਕਰਦੇ ਸਨ ਜਾਂ ਕੱਪੜਾ ਬਣਾਉਣ ਵਾਲੇ, ਇਹਨਾਂ ਨੂੰ ਜੁਲਾਹੇ ਕਿਹਾ ਜਾਂਦਾ ਤੇ ਇਹਨਾਂ ਨੂੰ ਤੀਜੇ ਦਰਜੇ 'ਚ ਹੁੰਦਾ ਨਾ, ਬ੍ਰਾਹਮਣ ਵੈਸ਼ ਇੱਥੇ ਬ੍ਰਾਹਮਣ ਖੱਤਰੀ ਫਿਰ ਵੈਸ਼, ਇਹਨੂੰ ਵੈਸ਼ ਦੀ ਮਤਲਬ ਵੀ ਜਾਂ ਮਤਲਬ ਨੀਵੀਂ 100 ਕਾਲ ਜਿਹੜੀ ਨੀਵੀਂ ਜਾਤ ਹੈ ਉਹਦੇ 'ਚ ਗਿਣਦੇ ਸੀਗੇ। ਤੇ ਇਹ ਦੇਖੋ ਦੂਸਰੀ ਗੱਲ ਇਹ ਹੈ ਕਿ ਇਹਨਾਂ ਵਿਚਾਰਿਆਂ ਦਾ ਕੰਮ ਕਾਰ ਕਿੰਨਾ ਕੁ ਸੀਗਾ ਵੀ ਕੱਪੜੇ ਬੁਣਨੇ, ਮਸਾਂ 2 ਡੰਗ ਦੀ ਰੋਟੀ ਬਣਦੀ। ਤੇ ਉਹ ਕਹਿੰਦੀ ਵੀ ਅਸੀਂ ਤੇ ਮਸਾਂ 2 ਡੰਗ ਦੀ ਰੋਟੀ ਕਮਾਉਂਦੇ ਹਾਂ, ਸਾਨੂੰ ਇਹ ਜਿਹੜੀ ਰੱਬ ਦੀ ਭਗਤੀ ਗੱਲ ਕਰਦਾ ਹੈ ਜਾਂ ਕੁਝ ਦੱਸਦਾ ਹੈ ਇਹ ਸਾਨੂੰ ਕਿੱਥੇ, ਮਤਲਬ ਵੀ ਅਸੀਂ ਤਾਂ ਕਦੀ ਸੁਣੇ ਨਹੀਂ ਸੀ। ਉਹਨੂੰ ਮਤਲਬ ਓਪਰੀ ਲੱਗਦੀ। ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਹਰ ਹਫ਼ਤੇ ਮੈਂ ਵੀ ਬੇਨਤੀ ਕਰਦਾ ਵੀ ਹਰ ਸਿੱਖ ਪ੍ਰਚਾਰਕ ਪ੍ਰਚਾਰ ਕਰੋ, ਪਰ ਸੰਗਤ ਜੀ ਮੈਂ ਬੇਨਤੀ ਕਰਦੇ ਹਾਂ ਪ੍ਰਚਾਰ ਕਰਨਾ ਸੌਖਾ ਕੰਮ ਨਹੀਂ ਹੈ, ਇਹਦੇ ਲਈ ਕਾਫ਼ੀ ਕੁਰਬਾਨੀਆਂ ਕਰਨੀਆਂ ਪੈਂਦੀਆਂ। ਜੇ ਤੁਸੀਂ ਪ੍ਰਚਾਰ ਕਰੋਗੇ ਤਾਂ ਸਮਾਂ ਤਾਂ ਕੱਢੋਗੇ ਨਾ, ਚਾਹੇ ਤੁਸੀਂ ਕਿਸੇ ਨੂੰ ਆਨਲਾਈਨ ਪੜ੍ਹਾਓ ਤਾਂ ਚਾਹੇ ਤੁਸੀਂ ਕਲਾਸਾਂ ਲਾ ਕੇ ਪੜ੍ਹਾਓ, ਸਮਾਂ ਕੱਢੋ। ਨੰਬਰ ਇੱਕ ਤੁਹਾਨੂੰ ਸਮਾਂ ਕੱਢਣਾ ਪੈਣਾ। ਜਿਸ ਵੇਲੇ ਤੁਸੀਂ ਸਮਾਂ ਕੱਢੋਗੇ ਉਹ ਸਮਾਂ ਕਿਸੇ ਹੋਰ ਦਾ, ਦੇਖੋ ਜਿਹੜੇ ਅਸੀਂ ਆਮ ਦੁਨੀਆਦਾਰ ਹਾਂ ਜੀ, ਤੇ ਮੈਂ ਇੱਕ ਬੇਨਤੀ ਕਰਦੇ ਹਾਂ ਕਿ ਪ੍ਰਚਾਰਕ ਜਿਸ ਵੇਲੇ ਪ੍ਰਚਾਰ ਵਾਲਾ ਸਮਾਂ ਲਾਉਂਦਾ ਹੈ ਸਭ ਤੋਂ ਪਹਿਲੇ ਵਿਰੋਧ ਤਾਂ ਉਹਦੇ ਘਰ ਤੋਂ ਸ਼ੁਰੂ ਹੁੰਦੀ, ਉਹਦੇ ਘਰ ਦੇ ਕਹਿੰਦੇ ਵੀ ਇਹ ਕੀ ਹੈ ਤੂੰ ਇਸ ਕਿਸ ਕੰਮ ਲੱਗਿਆ। ਤੋ ਤੁਸੀਂ ਕਿਸੇ ਪ੍ਰਚਾਰਕ ਨਾਲ ਗੱਲ ਕਰਨਾ ਨਾ ਜੀ ਤੇ ਉਹ ਤੁਹਾਨੂੰ ਦੱਸਣਗੇ, ਇਹ ਗੱਲ ਸਾਹਮਣੇ ਆਉਂਦੀ ਹੈ। ਮੈਨੂੰ ਲੱਗਦਾ ਕਿ ਆਮ ਤੌਰ ਤੇ ਇਹ ਪ੍ਰਚਾਰਕਾਂ ਨੂੰ ਰਸਤੇ 'ਚ ਰੁਕਾਵਟ ਆਉਂਦੀ ਹੈ, ਕਿਉਂਕਿ ਉਹਨਾਂ ਦੀ ਜਿੱਥੇ ਥਿੰਕਿੰਗ ਹੋਰ ਹੁੰਦੀ ਹੈ ਉੱਥੇ ਉਹਨੂੰ ਟਾਈਮ ਵੀ ਇਸ ਪਾਸੇ ਦੇਣਾ ਪੈਂਦਾ। ਤੋ ਖੈਰ ਇੱਥੇ ਵੀ ਕਬੀਰ ਦੀ ਮਾਂ ਕਹਿ ਰਹੀ ਹੈ ਜਬ ਕੀ ਮਾਲਾ ਲਈ ਨਪੂਤੇ ਤਬ ਤੇ ਸੁੱਖ ਨਾ ਪਏ। ਲੋ ਇਹਦੀ ਉਹ ਕਹਿੰਦੀ ਜਦ ਤੋਂ ਇਸ ਨਖੱਟੂ ਪੁੱਤਰ ਨੇ ਇਹ ਮਾਲਾ ਫੜ ਲਈ ਹੈ ਮੇਰੇ ਸਾਡੇ ਘਰ ਦਾ ਸੁੱਖ ਉੱਡ ਗਿਆ। ਮੈਂ ਸੰਗਤ ਜੀ ਖਿਮਾ ਕਰਨਾ, ਇਹ ਜਿਹੜੀ ਰਹਾਉ ਦੀ ਤੁੱਕ ਹੈ ਇਹਦੀ ਆਪਾਂ ਡਿਟੇਲ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਜਿਹੜੀ ਹੁਣ ਕੀ ਹੈ ਕਿ ਇੱਕ ਪ੍ਰਚਾਰਕ ਕੋ ਸਚਿਆਰ ਮਨੁੱਖ ਕੋ, ਹੁਣ ਕਿਤੇ ਇਹ ਨਾ ਖਿਆਲ ਚ ਆ ਜਾਵੇ ਵੀ ਪ੍ਰਚਾਰਕ ਨੂੰ ਸਾਡੇ ਵਰਗੇ ਹਰ ਕੋਈ ਲੇਬਲ ਲਾਈ ਫਿਰਦੇ ਨੇ ਪ੍ਰਚਾਰਕ, ਪਰ ਅਸਲ ਪ੍ਰਚਾਰਕ ਤੇ ਉਹੀ ਹੈ ਨਾ ਜਿਹੋ ਜਿਹਾ ਪ੍ਰਚਾਰਕ ਗੁਰੂ ਨਾਨਕ ਸੀ। ਅਸਲ ਪ੍ਰਚਾਰਕ ਉਹ ਹੈ ਜਿਹੜਾ 100% ਸੱਚ ਤੇ ਚੱਲਦਾ, ਕਿਉਂਕਿ ਸਚਿਆਰ ਹੋਏਗਾ ਤਾਂ ਪ੍ਰਚਾਰ ਕਰੇਗਾ ਨਾ, ਇਹ ਵੱਖਰੀ ਗੱਲ ਹੈ। ਅੱਜ ਅਸੀਂ ਪ੍ਰਚਾਰ ਵੱਲ ਤੁਰੇ ਹਾਂ, ਹਾਂ ਜੇਕਰ ਸਾਡਾ ਸਚਿਆਰ ਵੀ ਹੋ ਜਾਏ ਪ੍ਰਚਾਰਕ ਸਚਿਆਰਾ ਵੀ ਹੋਏਗਾ, ਫਿਰ ਜਿਵੇਂ ਗੁਰੂ ਨਾਨਕ ਸਾਹਿਬ ਦੇ ਲਫ਼ਜ਼ਾਂ ਦਾ ਅਰਥ ਦੇ ਅਸਰ ਹੋਇਆ ਨਾ, ਇਸੇ ਤਰ੍ਹਾਂ ਹਰ ਪ੍ਰਚਾਰਕ ਦੇ ਲਫ਼ਜ਼ਾਂ ਦਾ ਅਸਰ ਹੋਏਗਾ, ਕਿਉਂਕਿ ਜਿੰਨਾ ਕਿਸੇ ਦਾ ਜੀਵਨ ਹੈ ਜਿਹੜਾ ਜੀਵਨ ਵਾਲਾ ਬੰਦਾ ਗੱਲ ਕਰੇਗਾ ਉਹ ਦੂਜੇ ਤੇ ਬਿਲਕੁਲ ਅਸਰ ਹੋਏਗਾ। ਖੈਰ ਮੈਂ ਜਿਹੜੀ ਗੱਲ ਇੱਥੇ ਆ ਰਹੀ ਹੈ ਕਿ ਪ੍ਰਚਾਰਕ ਦਾ ਤੇ ਆਮ ਸੰਸਾਰਕ ਜਿਹੜੇ ਨੇ ਉਹਨਾਂ ਦਾ ਤਾਲਮੇਲ ਕਿਉਂ ਨਹੀਂ ਬੈਠਦਾ, ਆਪਾਂ ਪਹਿਲੇ ਦੀ ਵਿਚਾਰ ਕਰਨੀ ਹੈ। ਦੇਖੋ ਆਪਾਂ ਰੋਜ਼ਾਨਾ ਅਨੰਦ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਐਤੁਕਾਂ ਆਉਂਦੀਆਂ ਨੇ ਭਗਤਾਂ ਕੀ ਚਾਲ ਨਿਰਾਲੀ ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖ ਮਾਰਗ ਚੱਲ। ਜਿਹੜਾ ਆਮ ਸੰਸਾਰੀ ਹੈ ਨਾ, ਹੁਣ ਇੱਥੇ ਝਗੜਾ ਕੀ ਸੀ, ਕਬੀਰ ਸਾਹਿਬ ਦਾ ਮਾਤਾ ਨਾਲ ਕੋਈ ਝਗੜਾ ਨਹੀਂ, ਸਿਰਫ ਇਸ ਗੱਲ ਦਾ ਹੈ ਕਿ ਮਾਤਾ ਦੀ ਸੋਚਣੀ ਆਪਣੀ ਹੈ ਤੇ ਕਬੀਰ ਦੀ ਸੋਚਣੀ ਆਪਣੀ ਹੈ। ਤੇ ਮੈਂ ਇੱਥੇ ਬੇਨਤੀ ਕਰਦੀ ਹਾਂ, ਹਮੇਸ਼ਾ ਰਿਸ਼ਤਾ ਜਿਹੜਾ ਉਹ ਰਿਸ਼ਤੇ ਸੋਚ ਦੇ ਹੁੰਦੇ ਨੇ, ਇਹ ਜਿਹੜੇ ਆਪਾਂ ਬਲੱਡ ਰਿਲੇਸ਼ਨ ਕਹਿੰਦੇ ਨਾ ਜੀ, ਇਹ ਤੇ ਇੱਕ ਮਤਲਬ ਵੀ ਸੰਸਾਰਕ ਕਿਰਿਆ ਜਿਹੜੀ ਚੱਲ ਰਹੀ ਹੈ। ਠੀਕ ਹੈ ਜੀ, ਮਨੁੱਖ ਪਤਾ ਨਹੀਂ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ, ਜਿੰਨਾ ਚਿਰ ਅਸੀਂ ਰਹਿੰਦੇ ਸਾਡੇ ਸੰਸਾਰਕ ਰਿਸ਼ਤੇ ਨੇ, ਪਰੰਤੂ ਅਸਲ ਰਿਸ਼ਤਾ ਜਿਹੜਾ ਉਹ ਸੋਚ ਦਾ ਰਿਸ਼ਤਾ, ਜਿਹਦੇ ਨਾਲ ਤੁਹਾਡੀ ਸੋਚ ਮਿਲਦੀ ਹੈ
ਉਹ ਅਸਲ 'ਚ ਤੁਹਾਡਾ ਰਿਸ਼ਤੇਦਾਰ ਹੈ। ਹੁਣ ਇੱਥੇ ਪ੍ਰੋਬਲਮ ਇਹ ਹੈ ਕਿ ਕਬੀਰ ਦੀ ਮਾਂ ਤੇ ਕਬੀਰ ਦੀ ਸੋਚ ਆਪਸ 'ਚ ਨਹੀਂ ਮਿਲਦੀ। ਕਬੀਰ ਦੀ ਸੋਚ ਬੜੀ ਉੱਚੀ ਹੈ ਤੇ ਆਪਸ 'ਚ ਤਾਲਮੇਲ ਨਹੀਂ ਬੈਠਦਾ, ਜਿਸ ਕਰਕੇ ਉਹ ਅੱਖੜਦਾ। ਅੱਜ ਦਾ ਜਿਹੜਾ ਸ਼ਬਦ ਹੈ ਜਿਸ ਵੇਲੇ ਅਸੀਂ ਪੜ੍ਹਦੇ ਹਾਂ, ਦੇਖੋ ਜੀ ਅਗਲੀਆਂ ਵੀ ਤੁਕਾਂ ਆਉਣੀਆਂ, ਸੁਣੋ ਜਿਠਾਣੀ ਸੁਣੋ ਦਰਾਣੀ, ਬੜੀ ਅਜੀਬ ਜੀ ਗੱਲ ਲੱਗਦੀ ਹੈ ਵੀ ਕਬੀਰ ਸਾਹਿਬ ਨੇ ਜਿਹੜਾ ਸ਼ਬਦ ਲਿਖਿਆ ਇਹਦੇ ਪਿੱਛੇ ਭਾਣਾ ਕੀ ਹੈ। ਸੋ ਭਾਣਾ ਇਹੀ ਹੈ ਕਿ ਆਮ ਸੰਸਾਰੀ ਤੇ ਸਚਿਆਰ ਮਨੁੱਖ ਉਹਨਾਂ ਦਾ ਆਪਸ 'ਚ ਤਾਲਮੇਲ ਨਹੀਂ ਬੈਠਦਾ। ਮੈਂ ਬਾਰ ਬਾਰ ਇਹ ਗੱਲ ਕਹਿ ਰਿਹਾ, ਜਿਹੜਾ ਸਚਿਆਰ ਮਨੁੱਖ ਹੈ ਉਹਦੀ ਸੋਚਣੀ ਬੜੀ ਉੱਚੀ ਹੈ, ਅਸਾਂ ਆਮ ਸੰਸਾਰੀਆਂ ਦੀ ਸੋਚਣੀ ਬੜੀ ਨੀਵੀਂ ਹੈ, ਤਾਲਮੇਲ ਨਹੀਂ ਬੈਠਦਾ। ਕਿਉਂ ਨਹੀਂ ਬੈਠਦਾ? ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਗਤਾਂ ਕੀ ਚਾਲ ਨਿਰਾਲੀ, ਕਿਉਂਕਿ ਭਗਤਾਂ ਦੀ ਚਾਲ ਹੀ ਵੱਖਰੀ ਹੈ। ਚਾਲ ਨਿਰਾਲੀ ਭਗਤਾਂ ਕਿਹੜੀ? ਉਹ ਹੈ ਕੀ ਹੈ? ਬਿਖਮ ਮਾਰਗ ਚੱਲਣਾ। ਬਿਖਮ ਦਾ ਬੜਾ ਔਖਾ, ਸਚਿਆਰ ਮਨੁੱਖ ਬਣਨਾ ਬੜਾ ਔਖਾ ਕੰਮ ਹੈ, ਸੌਖਾ ਕੰਮ ਨਹੀਂ ਹੈ। ਦੇਖੋ ਅਸੀਂ ਦੁਨੀਆ 'ਚ ਵਿਚਰਦੇ ਹਾਂ ਤੇ ਆਮ ਤੌਰ ਤੇ ਮਤਲਬ ਜਿਹੜੀ ਅਸੀਂ ਗੱਲ ਹੈ ਇਹ ਠੀਕ ਹੈ, ਸਾਨੂੰ ਕੋਸ਼ਿਸ਼ ਤੇ ਹੋਣੀ ਚਾਹੀਦੀ ਹੁੰਦੀ ਹੈ ਕਿ ਅਸੀਂ ਸੱਚ ਹੀ ਬੋਲੀਏ, ਪਰ ਫਿਰ ਅਸੀਂ ਦੇਖਦੇ ਹਾਂ ਵੀ ਕਈ ਵਾਰ ਗੱਲਾਂ ਬੜੀਆਂ ਤਾਂ ਉਠਾਉਂਦੀ। ਮੈਂ ਤਾਂ ਇੱਥੇ ਇੱਕ ਬੇਨਤੀ ਕਰਦਾ, ਜੇ ਆਪਾਂ ਸਾਰੇ ਸੱਚ ਬੋਲਦੇ ਹੋਈਏ ਨਾ ਤੇ ਝਗੜਾ ਹੀ ਖਤਮ ਹੋ ਜਾਵੇ। ਝਗੜਾ ਤਾਂ ਇਹੀ ਹੈ ਕਿ ਸੱਚ ਨਹੀਂ ਹੈ, ਜਿੱਥੇ ਝੂਠ ਬੋਲਿਆ ਜਾਂਦਾ ਹੈ ਜਾਂ ਬਲ ਫਰੇ ਪਾਇਆ ਜਾਂਦਾ ਹੈ ਜਾਂ ਚੀਜ਼ ਨੂੰ ਵਧਾਟਾ ਘਟਾ ਕੇ ਦੱਸਿਆ ਜਾਂਦਾ ਹੈ, ਉੱਥੇ ਗੜਬੜ ਹੋ ਜਾਂਦੀ ਹੈ। ਤੋ ਸੱਚ ਤੇ ਚੱਲਣਾ ਜਿਹੜਾ ਇਹ ਬੜਾ ਬਿਖਮ ਮਾਰਗ ਹੈ। ਜੇ ਆਪਾਂ ਕਹੀਏ ਸਿਰਫ ਸੱਚ ਤੇ ਚੱਲਣਾ, ਮੈਂ ਜਿਵੇਂ ਉਹਨੇ ਬੇਨਤੀ ਕੀਤੀ ਹੈ ਨਾ ਵੀ ਜਿਹੜਾ ਪ੍ਰਚਾਰਕ ਹੈ ਸਭ ਤੋਂ ਪਹਿਲੇ ਜ਼ਰੂਰਤ ਤਾਂ ਉਹਦੇ ਘਰ ਤੋਂ ਸ਼ੁਰੂ ਹੋ ਜਾਂਦੀ ਹੈ ਵੀ ਇਹ ਤੂੰ ਕਿਸ ਕੰਮ ਕਰਨ ਲੱਗ ਪਏ। ਇਸੇ ਤਰ੍ਹਾਂ ਸਚਿਆਰ ਮਨੁੱਖ ਜਿਹੜੇ ਸੱਚ ਦੀ ਗੱਲ ਕਰਦਾ, ਤੇ ਤੁਸੀਂ ਵੀ ਕਈ ਵਾਰ ਸੁਣਿਆ ਕੋਈ ਗੱਲ ਕਰੋ ਕਹੋ ਨਹੀਂ ਜੀ ਸਾਰੇ ਕਰਦੇ, ਮਤਲਬ ਇਹ ਕੀ ਹੋਇਆ ਸਾਰੇ ਕਰਦੇ? ਜੇ ਕਿਤੇ ਕੋਈ ਟੈਕਸ ਦੀ ਗੱਲ ਆ ਜਾਵੇ ਤੇ ਤੁਸੀਂ ਕਹੋ ਨਹੀਂ ਜੀ ਟੈਕਸ ਤੇ ਪੂਰਾ ਗਿਣ ਕੇ ਲੈਣਾ, ਗਿਣ ਕੇ ਦੇਣਾ ਜੀ, ਉਹ ਨਹੀਂ ਜੀ ਸਾਰੇ ਕਰਦੇ। ਉਹਦਾ ਕਾਰਨ ਇਹ ਹੈ ਕਿ ਬਹੁ ਗਿਣਤੀ ਜਿਹੜੀ ਹੈ ਸਚਿਆਰ ਨਹੀਂ ਹੈ, ਇਸ ਕਰਕੇ ਉਹਨਾਂ ਦੀ ਧਾਰਨਾ ਆਪਣੀ ਹੈ, ਉਹਨਾਂ ਦਾ ਵਿਚਾਰ ਆਪਣਾ ਹੈ। ਪਰੰਤੂ ਜਿਸ ਵੇਲੇ ਇੱਕ ਮਨੁੱਖ ਸੱਚ ਤੇ ਪਹਿਰਾ ਦੇਗਾ ਤੇ ਉਸ ਵੇਲੇ ਉਹਦੀ ਜਿਹੜਾ ਉਹਦਾ ਜੀਵਨ ਹੈ ਉਹਦੇ 'ਚ ਮਤਲਬ ਉਹ ਫੁੱਲਾਂ ਦੀ ਸੇਜ ਨਹੀਂ ਹੈ, ਸਚਿਆਰ ਜੀਵਨ ਜਿਉਣਾ, ਕੰਡਿਆਂ ਦੀ ਸੇਜ ਧਿਆਨ ਦੇਣ, ਕਿਉਂਕਿ ਮਹਾਰਾਜ ਨੇ ਸਪਸ਼ਟ ਕੀਤਾ ਇਹਨਾਂ ਇਸ ਬੰਦ ਵਿੱਚ ਹੀ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਬਿਖਮ ਮਾਰਗ ਕਿਉਂ ਹੈ? ਕਿਉਂਕਿ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ, ਜਿਹੜਾ ਸਚਿਆਰ ਮਨੁੱਖ ਹੈ ਉਹਨੂੰ ਲੱਭ ਛੱਡਣਾ ਪੈਂਦਾ। ਲੱਭ ਲਾਲਚ ਦੀ ਇੱਕ ਕਿਸਮ ਹੈ, ਪਰ ਇਹ ਕਹਿੰਦੇ ਨੇ ਇਹਦਾ ਖਾਣ ਪੀਣ ਨਾਲ ਤਲਕ ਹੈ ਵੀ ਮੈਂ ਇਹ ਵੀ ਖਾ ਲਵਾਂ ਉਹ ਵੀ, ਚਸਕਾ ਜਿਹਨੂੰ ਆਪਾਂ ਜੀਭ ਦੇ ਚਟਕਾਰੀ ਕਰਨੇ, ਜੀਭ ਦਾ ਚਸਕਾ ਕਹਿੰਦੇ। ਸੋ ਜਿਹੜਾ ਮਨੁੱਖ ਸਚਿਆਰ ਹੈ ਉਹਨੂੰ ਜੀਭ ਦਾ ਚਸਕਾ ਛੱਡਣਾ ਪੈਣਾ। ਕਿਉਂ? ਕਿਉਂਕਿ ਜੀਭ ਦੇ ਚਸਕੇ ਕਰਕੇ ਸਾਨੂੰ ਬਹੁਤ ਸਾਰੇ ਵਿਕਾਰ ਲੱਗਦੇ ਨੇ। ਮਹਾਰਾਜ ਬਾਣੀ 'ਚ ਆਖਿਆ ਜਿਤ ਖਾਦੇ ਤਨ ਪੀੜੀ ਹੈ, ਮਨ ਮੈਂ ਚੱਲਿਆ ਵਿਕਾਰ, ਜੀਭ ਦਾ ਚਸਕਾ ਹੀ ਲੱਭ ਹੈ। ਜਿਹੜਾ ਸਚਿਆਰ ਮਨੁੱਖ ਹੈ ਉਹਨੂੰ ਇਸ ਆਪਣੇ ਸਵਾਦਾਂ ਤੇ ਕੰਟਰੋਲ ਕਰਨਾ ਪੈਂਦਾ ਹੈ। ਪਿੱਛੇ ਜੇ ਕਿਸੇ ਨੇ ਪੁੱਛਿਆ ਸਾਡੀ ਇੱਕ ਸੰਥਿਆ ਕਲਾਸ ਉਹਦੇ 'ਚ, ਤੇ ਉਹਦੇ 'ਚ ਕਹਿਣ ਲੱਗੇ ਲਓ ਜੀ ਵੀ ਖਾਣ ਪੀਣ ਦੀ ਗੱਲ ਚੱਲੀ, ਮੈਂ ਡਿਟੇਲ ਨਹੀਂ ਜਾਂਦਾ, ਮੈਂ ਇੱਕੋ ਬੇਨਤੀ ਕੀਤੀ, ਮੈਂ ਕਿਹਾ ਗੱਲ ਇਹ ਹੈ ਬਈ ਇੱਕ ਹੁੰਦੀ ਪੇਟ ਭਰਨਾ ਅਸੀਂ ਜਿਉਂਦੇ ਰਹਿਣ ਲਈ ਖਾਣਾ, ਇੱਕ ਹੁੰਦਾ ਜੀਵਾਂ ਦੀ ਚਕਸਾਲ ਕਰਕੇ ਖਾਣਾ। ਜਿਹੜਾ ਅਸੀਂ ਆਪਣੇ ਜਿਉਣ ਲਈ ਖਾਣਾ ਹੈ, ਭੋਜਨ ਛਕਣਾ ਹੈ, ਉਹ ਬਿਲਕੁਲ ਠੀਕ ਹੈ, ਵਾਜਿਬ ਹੈ, ਪਰ ਜਿਹੜਾ ਜੀਭ ਦੀ ਚਟਸਾਲ ਕਰਕੇ ਖਾਂਦੇ ਹਾਂ ਜੀ, ਅੱਜ ਤਾਂ ਚਟਕਾਰੇ ਲੈਂਦੇ ਹਾਂ, ਪਰੰਤੂ ਜਿਸ ਤਰ੍ਹਾਂ ਹੁਣ ਚਟਕਾਰੇ ਲੈਂਦੇ ਨਾ ਉਸੇ ਵੇਲੇ ਮੁੜ ਕੇ ਚੀਕਾਂ ਵੀ ਨਿਕਲਦੀਆਂ ਨੇ, ਕਿਉਂਕਿ ਜਿਸ ਵੇਲੇ ਆਪਾਂ ਬਹੁਤ ਸਾਧੋ ਦੁੱਖ ਪ੍ਰਾਪਤ ਹੋਵੇ, ਠੀਕ ਹੈ, ਭੋਗੋ ਰੋਗ ਸਵੰਤ ਵਿਗ ਹੋਵੇ। ਸੋ ਇਸ ਕਰਕੇ ਜਿਹੜੀ ਸਚਿਆਰ ਮਨੁੱਖ ਦਾ ਜੀਵਨ ਕਿਉਂ ਔਖਾ ਹੈ, ਕਿਉਂ ਔਖੀ ਘਾਟੀ ਕੀ ਹੈ? ਕਿਉਂਕਿ ਲੱਭ ਲੋਭ ਲੋਭ ਜਿਹੜਾ ਹੈ ਉਹ ਆਪਾਂ ਨੂੰ ਪਤਾ ਹੀ, ਲਾਲਚ ਵੀ ਮੇਰੇ ਕੋਲ ਇਹ ਵੀ ਆ ਜਾਏ ਉਹ ਵੀ ਆ ਜਾਏ, ਲੋਭ ਤੇ ਬੜਾ ਵੱਡਾ ਵਿਕਾਰ ਹੈ। ਲੋਭ ਪਿੱਛੇ ਮਨੁੱਖ ਆਪਣੇ ਕਈ ਵਾਰੀ ਬਲੱਡ ਰਿਲੇਸ਼ਨ ਭੁੱਲ ਜਾਂਦਾ, ਲੋਭ ਪਿੱਛੇ ਮਨੁੱਖ ਸਭ ਕੁਝ ਛੱਡਣ ਨੂੰ ਤਿਆਰ ਹੋ ਜਾਂਦਾ। ਸਚਿਆਰ ਤੇ ਗੱਲ ਹੀ ਕੁਛ ਨਹੀਂ। ਦੇਖੋ ਜਿਸ ਵੇਲੇ ਲਾਲਚ ਪੈ ਜਾਂਦੀ ਨਾ ਤਦੇ ਕਹਿੰਦੇ ਲਾਲਚ ਬੁਰੀ ਬਲਾ ਹੈ। ਲਾਲਚ ਦਾ ਪਹਿਲਾ ਸਟੈਪ ਜਿਹੜਾ ਅਸੀਂ ਬਚਪਨ 'ਚ ਸਿੱਖਿਆ ਸੀ, ਲਾਲਚ ਬੁਰੀ ਬਲਾ ਦੀ ਕਹਾਣੀ ਪੜ੍ਹੀ ਸੀ ਉਹਦੇ, ਅਸੀਂ ਵੀ ਦੂਜੇ ਦਾ ਹੱਕ ਖੋਣਾ ਇਹ ਲਾਲਚ ਹੈ, ਉਹ ਜਿਹੜੀ ਕੁੱਤੇ ਵਾਲੀ ਕਹਾਣੀ ਆਉਂਦੀ ਹੈ, ਤੋ ਇਹ ਲਾਲਚ ਹੈ। ਸੋ ਲਾਲਚ ਹੈ ਕਿਸੇ ਦਾ ਹੱਕ ਖੋਣਾ, ਲਾਲਚ ਇਹ ਹੈ ਕਿ ਜਿਹੜੀ ਮੈਨੂੰ ਚਾਹੀਦੀ ਉਸ ਤੋਂ ਵੱਧ ਮੈਂ ਇਕੱਠਾ ਕਰਾਂ, ਲਾਲਚ ਇਹ ਹੈ ਕਿ ਜਿੰਨੀ ਮੈਂ ਮਿਹਨਤ ਕਰਦੀ ਹਾਂ ਉਸ ਤੋਂ ਵੀ ਜ਼ਿਆਦਾ ਆਪਣਾ ਸਰੀਰ ਗਾਲ ਕੇ ਮੈਂ ਪੈਸੇ ਇਕੱਠੇ ਕਰਾਂ। ਫਿਰ ਕਹਿੰਦੇ ਨੇ ਵੀ ਆਪਣਾ ਸਰੀਰ ਲਾ ਕੇ ਸਿਹਤ ਖਰਾਬ ਕਰਕੇ ਪੈਸੇ ਇਕੱਠੇ ਕੀਤੇ, ਹੁਣ ਪੈਸੇ ਲਾ ਕੇ ਸਿਹਤ ਵਾਪਸ ਨਹੀਂ ਮਿਲ ਰਹੀ, ਕਿਉਂਕਿ ਲੱਭ ਸੀਗਾ ਤੇ ਲੋਭ ਸੀਗਾ।
ਸੋ ਇਸ ਕਰਕੇ ਸਚਿਆਰ ਮਨੁੱਖ ਦਾ ਜੀਵਨ ਔਖਾ ਇਸ ਕਰਕੇ ਹੈ ਕਿ ਲੱਭ, ਲੋਭ, ਅਹੰਕਾਰ, ਅਹੰਕਾਰ ਛੱਡਣਾ ਮੈਂ ਛੱਡਣੀ, ਤੇ ਤਦੇ ਕਹਿੰਦੇ ਨਾ ਅਹੰਕਾਰ ਜਿਹੜਾ ਇਹਨੂੰ ਜ਼ੀਰੋ ਗਰੋਹ ਕਿਉਂ ਆਖਿਆ, ਆਪਾਂ ਬਾਕੀ ਸ਼ਾਇਦ ਸਭ ਕੁਝ ਛੱਡ ਦਈਏ। ਅਹੰਕਾਰ ਛੱਡਣਾ ਬਹੁਤ ਹੀ ਔਖਾ, ਜਿਹੜੇ ਛੱਡਦੇ ਨੇ ਉਹ ਬਿਲਕੁਲ ਮੁਬਾਰਕ ਨੇ। ਸਚਿਆਰ ਜੀਵਨ 'ਚ ਅਹੰਕਾਰ ਨਹੀਂ ਆਉਣਾ ਚਾਹੀਦਾ, ਪਰੰਤੂ ਅਹੰਕਾਰ ਛੱਡਣਾ ਸਭ ਤੋਂ ਔਖਾ ਨੇ। ਮੈਂ ਲਾਲਚ ਵੀ ਛੱਡ ਸਕਦਾ, ਲੱਭ ਵੀ ਛੱਡ ਸਕਦਾ, ਬਹੁਤਾ ਬੋਲਣਾ ਵੀ ਛੱਡ ਸਕਦਾ, ਪਰੰਤੂ ਅਹੰਕਾਰ ਜਿਹੜਾ, ਜਿਵੇਂ ਇੱਥੇ ਆ ਨਾ ਭਿੱਖ ਮਾਰਗ ਚੱਲਣਾ, ਮੈਂ ਕਹਿੰਦਾ ਭਿੱਖ ਮਾਰਗ ਦੀ ਸਭ ਤੋਂ ਵੱਡੀ ਅਸੂਲ ਅਹੰਕਾਰ ਹੀ ਆ। ਅਹੰਕਾਰ ਛੱਡਣਾ ਬੜਾ ਔਖਾ, ਜਿਜ਼ਾਰਾ ਨਹੀਂ ਹੋਏਗਾ ਤੇ ਸਭ ਕਾਸ਼ ਸਮਾਜ 'ਚ ਹੋਏਗਾ, ਅਹੰਕਾਰ ਹੋਏਗਾ ਜ਼ਰੂਰ। ਉਹਨੂੰ ਕਾਬੂ ਕਰਨਾ, ਜਿਹੜਾ ਕਾਬੂ ਕਰ ਲਵੇ ਉਹ ਤੇ ਬਹੁਤ ਵੱਡੀਆਂ ਭਾਗਾਂ ਵੱਲ ਹੈ, ਪਰ ਔਖਾ ਇਸ ਕਰਕੇ ਸੰਸਾਰੀਆਂ ਦਾ ਤੇ ਸਚਿਆਰ ਦਾ ਤਾਲਮੇਲ ਇਸ ਕਰਕੇ ਮਿਲਦਾ ਕਿ ਸੰਸਾਰੀ ਨੇ ਤੇ ਜੀਵ ਦੀ ਚਟਸਾਲ ਵੀ ਲੈ ਲੈਣੀ ਹੈ, ਲਾਲਚ ਵੀ ਕਰ ਲੈਣੀ ਹੈ, ਉਹਨੇ ਅਹੰਕਾਰ ਵੀ ਕਰ ਲੈਣਾ, ਬੋਸਟ ਵੀ ਕਰਨਾ, ਮੈਂ ਕੀਤਾ ਉਹ ਕੀਤਾ, ਉਹ ਤੇ ਕਈ ਜਾਣ ਫੜਾ ਮਾਰਨੀ ਹੈ, ਤੇ ਇਸ ਕਰਕੇ ਆਪਸ ਵੇਲ ਕਿੱਥੋਂ ਹੋਏ। ਦੋਨਾਂ ਦੇ ਤਾਂ ਰਸਤਾ ਹੀ ਅਲੱਗ ਹੈ। ਲੱਭ, ਲੋਭ, ਅਹੰਕਾਰ, ਤਜ ਤਜ ਤ੍ਰਿਸ਼ਨਾ, ਤ੍ਰਿਸ਼ਨਾ ਛੱਡਣੀ, ਤ੍ਰਿਸ਼ਨਾ ਛੱਡਣੀ ਵੀ ਕਹਿੰਦੇ ਨੇ, ਤ੍ਰਿਸ਼ਨਾ ਇੱਕ ਇੱਕ ਪੂਰੀ ਹੋਵੇ ਤੇ ਦੋ ਆ ਕੇ ਲੱਗ ਜਾਂਦੀਆਂ ਨੇ, ਦੋ ਪੂਰੀਆਂ ਹੋਣ ਤੇ ਚਾਰ ਆ ਕੇ ਲੱਗ ਜਾਂਦੀਆਂ ਨੇ, ਤੇ ਤਦੇ ਤੇ ਮਹਾਰਾਜ ਬਾਣੀ ਕਹੇ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ। ਤ੍ਰਿਸ਼ਨਾ ਬੁਝਣੀ ਕਿਸੇ ਵਿਰਲੇ ਭਾਗਾਂ ਦੇ ਆਉਂਦੀ ਹੈ, ਉਹ ਨੇ ਸਚਿਆਰ ਮਨੁੱਖ ਤੇ ਬਹੁਤ ਨਾ ਹੀ ਬੋਲਣਾ, ਬਹੁਤ ਨਾ ਹੀ ਬੋਲਣਾ। ਟਾਕ ਵਿਦ ਐਕਸੈਸਿਵ ਪ੍ਰਾਈਡ, ਮੈਂ ਕੀਤਾ ਉਹ ਕੀਤਾ, ਆਪਣੇ ਆਪ ਨੂੰ ਜਣਾਉਣਾ। ਤੋ ਜਿਹੜੇ ਸਚਿਆਰ ਮਨੁੱਖ ਨੇ ਇਹਨਾਂ ਸਾਰੀਆਂ ਜਿਹੜੀ ਇਹ ਨੈਗੇਟਿਵ ਸਟ੍ਰੋਕਸ ਨੇ ਇਹਨਾਂ ਤੋਂ ਬਚ ਕੇ ਰਹਿੰਦੇ ਨੇ, ਪਰੰਤੂ ਸੰਸਾਰੀ ਜਿਹੜੇ ਨੇ ਇਹਨਾਂ ਚਾਰਾਂ 'ਚ ਹੀ ਫਸੇ ਹੁੰਦੇ ਨੇ, ਔਰ ਆਪਣਾ ਬੜਾ ਮਾਣ ਮਹਿਸੂਸ ਕਰਦੇ ਨੇ। ਕਦੇ ਕਿਸੇ ਅਹੰਕਾਰੀ ਨੂੰ ਅਹੰਕਾਰ ਦੀ ਗੱਲ ਕਰਦਿਆਂ ਦੇਖੋ, ਉਹਦੀ ਛਾਤੀ ਚੋੜੀ ਜਿੰਨੀ ਸਿੰਘ ਗੱਲ ਕਰਦਾ, ਹੈ ਮੈਂ ਕੀਤਾ, ਮੈਂ ਫਲਾਣਾ ਕੀਤਾ। ਤੋ ਬਿਲਕੁਲ ਇੱਕ ਦੂਜੇ ਤੋਂ ਰਿਵਰਸ ਨੇ, ਇਸੇ ਕਰਕੇ ਤਾਲਮੇਲ ਨਹੀਂ ਬੈਠਦਾ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਭਿੱਖ ਮਾਰਗ ਦੇਣਾ, ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਅੱਗੇ ਕਰ ਚੱਲ ਕੇ ਮਹਾਰਾਜ ਕਹਿੰਦੇ, ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ, ਇਹ ਏਡੂ ਔਖੀ ਘਾਟੀ ਆ ਸਚਿਆਰ ਬਣਨਾ। ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ, ਕਹਿ ਨਾਨਕ, ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ। ਗੁਰਪ੍ਰਸਾਦ ਜੀ ਖਿਮਾ ਕਰਨਾ ਜੀ, ਇਹ ਤੁੱਕ ਪੂਰੀ ਕਰ ਦੇਣੀ ਜੀ। ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਤਿੰਨੀ ਗੁਰਪ੍ਰਸਾਦ ਜੀ ਦੀ ਆਪ ਆਪ ਜੀ ਤਾਂ ਹਰ ਹਰ ਵਾਸ਼ਨਾ ਵਾਸ਼ਨਾ। ਸਮਾਣੀ, ਹਰ ਵਾਸ਼ਨਾ ਸਮਾਣੀ। ਤੋ ਖੈਰ ਮੈਨੂੰ ਖਿਮਾ ਕਰਨਾ, ਤੋ ਤਾਲਮੇਲ ਕਿਉਂ ਨਹੀਂ ਬੈਠਦਾ? ਉਹਦਾ ਇੱਕ ਕਾਰਨ ਇਹ ਹੈ ਕਿ ਭਗਤਾਂ ਦਾ ਜੀਵਨ ਬੜਾ ਵੱਖਰਾ, ਜਿਵੇਂ ਹੁਣ ਬੇਨਤੀ ਕੀਤੀ ਹੈ ਨਾ ਜੀ, ਬਈ ਉਹ ਉਹਨਾਂ ਚੀਜ਼ਾਂ 'ਚ ਫਸੇ ਨੇ ਤੇ ਭਗਤ ਉਹਨਾਂ ਚੀਜ਼ਾਂ ਤੋਂ ਉੱਪਰ ਨੇ, ਤੇ ਤਾਲਮੇਲ ਕਿੱਥੋਂ ਬੈਠੇ? ਤੇ ਬਿਲਕੁਲ ਰਿਵਰਸ ਗੇਅਰ, ਤੇ ਵੱਖਰਾ ਕਿਉਂ ਲੱਗਦਾ ਹੈ? ਇਸ ਪੌੜੀ ਵਿੱਚ ਹੋਰ ਕਲੀਅਰ ਕੀਤਾ ਕਿ ਭਗਤਾਂ ਤੇ ਸਹਿਸਾਰੀਆਂ ਜੋੜ ਕਦੇ ਨਾ ਆਇਆ। ਦੇਖੋ ਜੇ ਅਸੀਂ ਸੋਚੀਏ ਅਸੀਂ ਸਚਿਆਰ ਵੀ ਰਹੀਏ ਤੇ ਦੁਨੀਆਦਾਰੀ ਦੀਆਂ ਗੱਲਾਂ 'ਚ ਹੀ ਤੁਰੇ ਰਹੀਏ, ਫਿਰ ਗੱਲ ਨਹੀਂ ਬਣਨੀ। ਅੱਜ ਮੈਨੂੰ ਲੱਗਦਾ ਹੈ, ਜੋ ਮੇਰਾ ਤਜਰਬਾ ਹੈਗਾ, ਕਿ ਲੋਕੀ ਬਿਲਕੁਲ ਸਚਿਆਰ ਜੀਵਨ ਨੂੰ ਪਸੰਦ ਕਰਦੇ ਨੇ, ਪਰੰਤੂ ਨਾਲ ਇਹ ਵੀ ਕਹਿੰਦੇ ਨੇ ਵੀ ਇਹਨਾਂ ਨੂੰ ਆਪਾਂ ਛੱਡ ਨਹੀਂ ਸਕਦੇ, ਚਾਹੇ ਕੋਈ ਵੀ ਗੱਲ ਹੋਵੇ। ਉਹਦੇ 'ਚ ਇਹ ਕਣਕ ਨਹੀਂ ਜੀ, ਇਹ ਤੇ ਸੰਸਾਰਿਕ ਕੰਮ ਨੇ, ਆਪਾਂ ਸੰਸਾਰ 'ਚ ਰਹਿੰਦੇ, ਛੱਡਣਾ ਥੋੜ੍ਹਾ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਦਾ ਕੀ ਹੱਲ ਹੋਏਗਾ, ਕਿ ਭਗਤਾਂ ਤੇ ਸਹਿਸਾਰੀਆਂ ਜੋੜ ਕਦੇ ਨਾ ਆਇਆ। ਕਰਤਾ ਆਪ ਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ, ਕਹਿੰਦੇ ਜੀ ਕੋਈ ਗਲਤੀ ਗੱਲ ਨਹੀਂ ਹੈ, ਕਿਉਂਕਿ ਭਗਤ ਆਪੇ ਮੇਲਿਆ ਜਿਹਨੇ ਸੱਚੋ ਸੱਚ ਕਮਾਇਆ। ਹੁਣ ਭਗਤਾਂ ਤੇ ਸੰਸਾਰੀਆਂ ਦਾ ਜੀਵਨ ਵੱਖਰਾ ਕਿਉਂ ਹੈ? ਕਿਉਂਕਿ ਭਗਤਾਂ ਨੇ ਸੱਚ ਦੀ ਕਮਾਈ ਕਰਨੀ ਹੈ ਤੇ ਸੰਸਾਰੀ ਆਪ ਖਵਾਈਆਂ, ਜਿਹਨੇ ਕੂੜ ਬੋਲ ਬੋਲ ਵੇਖਾਇਆ। ਭਗਤਾਂ ਨੇ ਸੱਚ ਦੀ ਕਮਾਈ ਕਰਨੀ ਹੈ ਤੇ ਆਮ ਸੰਸਾਰੀ ਜਿਹੜੇ ਕੂੜ ਬੋਲ ਬੋਲ ਵਿਖ ਖਾਇਆ, ਉਹਨਾਂ ਨੇ ਤੇ ਹਮੇਸ਼ਾ ਕੂੜ ਬੋਲ ਕੇ ਜ਼ਹਿਰ ਖਾਣੀ ਹੈ, ਉਹਨਾਂ ਨੂੰ ਜ਼ਹਿਰ ਮਿੱਠੀ ਲੱਗਦੀ ਹੈ। ਬਾਣੀ 'ਚ ਆਇਆ ਨਾ, ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਕਤ ਕੀ ਬਿਧ ਨੈਨੋ ਡੀਥੀ। ਆਮ ਸੰਸਾਰੀ ਨੂੰ ਅੰਮ੍ਰਿਤ ਕੌੜਾ ਲੱਗਦਾ ਹੈ, ਤੇ ਜਿਹੜਾ ਭਗਤ ਨੇ ਉਹਦਾ ਜੀਵਨ ਹੀ ਅੰਮ੍ਰਿਤ ਹੈ। ਤੇ ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸੰਸਾਰੀ ਨੂੰ ਵਿਸ਼ ਵਿਖਿਆ ਭਾਵ, ਇਹ ਜਿਹੜੇ ਮਾੜੇ ਕੰਮ ਨੇ, ਲੱਭ, ਲੋਭ, ਅਹੰਕਾਰ ਜਿਹਦੀ ਗੱਲ ਕੀਤੀ, ਇਹ ਵਿਸ਼ ਹੀ ਆ ਸਾਰੀ, ਉਹਨਾਂ ਨੂੰ ਮਿੱਠੀ ਲੱਗਦੀ, ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਤੇ ਸਾਕਤ ਕੀ ਬਿਧ ਨੈਨੋ ਡੀਟੀ, ਇਸ ਕਰਕੇ ਉਹਨਾਂ ਦਾ ਆਪਸ 'ਚ ਮੇਲ ਬਣ ਹੀ ਨਹੀਂ ਸਕਦਾ, ਚੱਲਣ ਸਾਰ ਨਾ ਜਾਣਨੀ ਉਹਨਾਂ ਨੂੰ ਜਿਹੜੇ ਸੰਸਾਰੀ ਨੇ ਨਾ ਜੀ। ਤੇ ਤੁਸੀਂ ਇਹ ਦੇਖ ਲਓ ਵੀ ਜਿੰਨਾ ਮਰਜ਼ੀ ਆਪਾਂ ਕੋਈ ਫਾਰ ਐਗਜ਼ਾਮਪਲ ਲੈਂਦੇ ਹਾਂ,
एक संसारी कहता मैं माया इकट्ठी करनी, वो जिन्नी मर्जी इकट्ठी कर रहे हो कदी भी नहीं रचता, वो उम्र तो खत्म हो जाएगी परंतु वो तृष्णा माया की खत्म नहीं होगी। जेकर किसी मनुख को होर विकार है वो विकार सारी उम्र करता रहे, अंत समय तक वो करता रहेगा, वो जान से निकल जाएगी परंतु वो विकार नहीं निकलेगा वो मन से। वो कारण की है? समा दौड़ रहा है, ये महाराज स्पष्ट करते हैं, कहते हैं क्यों ये करते हैं, कहते हैं चलन सार ना जाननी, उन्होंने मौत भुली होंगी है। जेड़ा भगत है उन्हें हर वेले पता मेरा वाहगुरु के सदे से चल जाना, पता नहीं हम आदमी है एकदम ही मौलत मौत ना जान, आओ आप इस घड़ी जोड़ा है यदा लाभ ले लीए। परंतु संसारी कहना लै अजे मैं कहना चलिया, अज तो फलाना बैठा मेरे तो ज्यादा उम्र वाला, असं गिणते ही रहने हैं मेरे तो 2 साल व्डा कड़ा जी वह बैठा है, 4 साल व्डा कड़ा वो बैठा है। यह मतलब भी है कि भगतों के संसारियों का फर्क ही इस करके है कि भगत जड़े ने संसार में प्रौहने वाग रहते हैं, जोड़े संसारी ने जफा मार के बैठे ने चलन सार ना जाननी, उन्होंने मौत भुली है। जे मौत भुल जाए ना तो ध्यान देना ए बड़ी कीमती तुक है, चलन सार जे मौत भुल जावे फिर की होएगा, काम क्रोध विस वधाया, फिर ये काम क्रोध की जी जहर है ना, जे आप चलना जे आप मौत भुल जाएंगे तो फिर की होएगा, काम क्रोध की जहर जी है वो ये नदियां आप भर लवेंगे अपने अंदर। चलो भगत की गल करते हैं, भगत करन हर चाकरी, जेडे भगत ने उत्थे हरी की चाकरी करते हैं, हरी की चाकरी तो भाव यह है कि जो गुरु उपदेश ने वो मुताबिक अपना जीवन जीते ने, होर कोई फिजिकल चाकरी नहीं है। भगत करन हर चाकरी वो की है, देखो जिनी अनदिन नाम से है वो हर समय वाहिगुरु के नाम से जुड़े रहते हैं, यही चाकरी है। दासन दास होए कै जिन्हें विचों आप गवाया, देखो भगतान का जीवन है कि वो ते रब के दासा के भी दास ने, दासन दास होए कै जिन्हें विचों आप गवाया, उन्हें अपने अंदरों आपा भाव रहा ही नहीं, वो कहते मैं तो कुछ है ही नहीं, कभी भी आप नहीं कहेंगे, जो होंगे वाहिगुरु। परंतु संसारी कहना जो किया मैं किया, वो तो किसी की 1% मदद करे ते 50% उत्ते एहसान चढ़ाता है, ते सारी उम्र भुलदा ही कोई नहीं। दासन दास होए कै परंतु भगत जड़े ने वो ते विच जिन्हें विचों आप गवाया, उन्हें खसमै कै दर मुख खुजले सच्चा शब्द सुहाया। इन्हों लोगों ने या जो सच्चार जीवन वाले ने उन्हों का मुख पढ़ते तो रोजियां मुख उजल सदा सुखी, पर कहना होगी कहने उन्होंने मतलब जेड़े संसार जेड़े सच्चार मनुख ने उन्हें खसमै कै दर मुख उजले, उन्हां दे खसम दे दर ते मुख खुजल होएगा, जिन्हें इनाम ते आया गेम शकत काल नानक ते मुख खुजले। ये आप पढ़ते तो रोज हाँ ते बड़े खुश हैं, नानक ते मुख खुजले, पर भलिया ये याद रखी ये मुख खुजल है तेरे कहण नाल नहीं हो जाना, नानक ते मुख खुजले केती छुट्टी नाल, पर पहले जिन्हें इनाम ते आया, नाम ते आंदे कोई नहीं। हाँ ये फर्क हो गया ना, भगत संसारी भगत जड़ा है हर वेले वाहिगुरु के नाम जुड़िया रहा है, उन्हें खसमें कै दर मुख उजले सच्चा शब्द सुहाया। सच्चे शब्द ददे नु सहज ने, सच्चे शब्द नाल जुड़न करके सुहाया मैंने सुहावना, उन्होंने जीवन जरा सुहावना होंगे। तो संगत जी मैं पहले बेनती कर रही सी कि मैं कुछ समा लाना चाहना, क्योंकि इस शब्द को समझने लिए यह गल्ला बड़िया जरूरी ने कि भगतां ते सहसारियां जोड़ कदे ना आया। तो आप इतने देख लीए शॉर्ट में यह है कि भगत कबीर साहब ने ते उहदे घर दे बाकी जिहड़े जी ने उहदी माता जी है वह संसारियां दे संसार दे पद्धर ते जुड़े ने, भगत सच्चार दे पद्धर ते जुड़े हैं। तो सच्चार मनुख प्रति संसारियां दा वतीरा मैं बेनती की उपर के एक सच्चार नूं सब तो पहले उहदे घर तों उहदी विरोधता शुरू हुंदी भी तू की काम करदा, सारी दुनिया करदी तू क्यों नहीं करदा। देखो साढ़े आम तौर पर है कि असी साड़ी सोचनी होंगी है कि असी जोर घट लाइए तो सानू लाभ ज्यादा हो, इदा ही है ना जी, असी कमिटमेंट तो घट करिए पर साड़ी अचीवमेंट ज्यादा हो, बस ए एक गल जी है ना। परंतु जो सच्चार मनुख है वो सच से चलता है, वह कहना 2 दूनी 4, 2 इधर तो 2 इधर, परंतु संसारी कहना इधर जो मर्जी पा देव उधर मैं मिलना चाहिए है। तो इस करके सच्चार मनुख प्रति संसारियों का रवैया जोड़ा वो चंगा नहीं होंगे, मैंने क्षमा कर लो, क्योंकि कबीर साहब ने जी सानू गल दसी है। तुम देखो कि कबीर साहब अपने माता के बचन से कहते हैं कि मेरी माता कहती है कि हमारे कुल कौने राम के हो,
ਜਬਕਿ ਮਾਲਾ ਲਈ ਨਿਕੂਤੇ ਤਬ ਤੇ ਸੁਖ ਨਾ ਪਏ। ਉਹ ਦੱਸੋ ਭਲਿਓ, ਅਸਾਂ ਗਰੀਬਾਂ ਦੇ ਘਰ ਜਿਹੜੇ ਮਿਹਨਤ ਮਜ਼ਦੂਰੀ ਕਰਕੇ ਮਸਾਂ ਦੋ ਡੰਗ ਦੀ ਰੋਟੀ ਕਮਾਉਂਦੇ ਹਾਂ, ਇਹ ਕਿਹੜੀਆਂ ਕੰਮਾਂ 'ਚ ਪੈ ਗਿਆ ਮੇਰਾ ਪੁੱਤਰ? ਸਾਡੇ ਕੁੱਲ 'ਚ, ਸਾਡੇ ਕਲੈਨ 'ਚ ਕਦੀ ਕਿਸੇ ਨੇ ਗੱਲ ਕੀਤੀ ਸੀ ਨਾ? ਹਮਾਰੇ ਕੋਲ ਕੌਣ ਨੇ ਰਾਮ ਕਿਉਂ? ਮੈਂ ਤੇ ਕਹਿੰਦੀ, ਜਬਕਿ ਮਾਲਾ ਲਈ ਨਿਪੁੱਤੇ ਤਬ ਤੇ ਸੁਖ ਨਾ ਪਿਓ। ਜਦ ਦੀ ਇਹਨੇ ਮਾਲਾ ਲਈ ਗਿਆ ਇਸ ਇੱਥੇ ਦੇਖੋ, ਖਿਮਾ ਕਹਿੰਦਾ, ਸੰਗਤ ਜੀ ਲਫ਼ਜ਼ ਨਿਪੁੱਤੇ ਆਏ, ਇਹਦੇ ਲਫ਼ਜ਼ੀ ਅਰਥ ਜਿਹੜੇ ਨੇ ਮੈਂ ਨਹੀਂ ਕਰ ਰਿਹਾ, ਇਹ ਨਿਪੁੱਤੇ ਤੇ ਸਿੱਧਾ ਹੀ ਹੈ ਪਰ ਬੜੇ ਹਾਰਸ਼ ਨੇ, ਤੇ ਮੈਂ ਇਹ ਇਸ ਕਰਕੇ ਉਹ ਨਿਪੁੱਤੇ ਦਾ ਮਤਲਬ ਹੈ ਵੀ, ਇਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਜ਼ਿਆਦਾ ਕਮਾਈ ਕਿਉਂ ਨਹੀਂ ਕਰਦਾ, ਲੋੜੋਂ ਵੱਧ ਕਿਉਂ ਨਹੀਂ ਕਮਾਈ ਕਰਦਾ? ਜਦਕਿ ਮਾਲਾ ਲਈ ਨਿਪੁੱਤੇ, ਦੇਖੋ ਜਿਹੜੀ ਲੋੜੋਂ ਵੱਧ ਕਮਾਈ ਹੈ ਨਾ, ਮੈਂ ਇਸ਼ਾਰੇ ਮਾਤਰ ਕਹਿ ਦਿੰਦੇ ਹਾਂ ਕਿ ਆਏ ਦਿਨ ਸੁਣਦੇ ਰਹਿੰਦੇ ਹਾਂ, ਫਲਾਣਾ ਬੰਦਾ ਉਸ ਸਕੈਮ 'ਚ ਫਸ ਗਿਆ, ਫਲਾਣਾ ਫਲਾਣੇ ਸਕੈਮ 'ਚ ਫਸ ਗਿਆ, ਉਹ ਕੀ ਹੈ? ਇਹ ਸੰਸਾਰੀ ਪੱਧਰ ਦਾ ਜੀਵਨ ਇਹੀ ਹੈ ਕਿ ਮਾਇਆ ਇਕੱਠੀ ਕਰ ਲਓ, ਭਾਵੇਂ ਉਸੇ ਵੇਲੇ ਫੂਕ ਨਿਕਲ ਜਾਏ, ਉਹਦੀ ਪਰਵਾਹ ਕੋਈ ਨਹੀਂ, ਕਿਉਂਕਿ ਉੱਪਰ ਪੜ੍ਹਿਆ ਚੱਲਣ ਸਾਰ ਨਾ ਜਾਣਨੀ। ਤੋ ਇੱਥੇ ਕਬੀਰ ਦੀ ਮਾਂ ਉਹਨੂੰ ਕਹਿੰਦੀ ਕਿ ਨਿਖੱਟੂ ਮੇਰੇ ਘਰ ਜੰਮ ਪਿਆ, ਜਬਕਿ ਮਾਲਾ ਨਹੀਂ ਦਪੁੱਤੇ। ਮਾਲਾ ਦੀ ਗੱਲ ਜ਼ਰੂਰ ਕਰਨੀ ਹੈ, ਮੈਂ ਕਦੇ ਅੱਗੇ ਬੇਨਤੀ ਕੀਤੀ ਸੀ ਕਿ ਕਬੀਰ ਸਾਹਿਬ ਜੀ ਦੇ ਬਚਨ ਨੇ ਕਿ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਨਾਮ। ਮੇਰੀ ਡਾਕਟਰ ਸੁਰਿੰਦਰ ਸਿੰਘ ਨਾਲ ਗੱਲ ਹੋਈ ਸੀਗੀ ਤੇ ਉਹ ਕਹਿਣ ਲੱਗੇ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਨਾਮ, ਤੇ ਉਹਦੇ ਤੇ ਸਾਡੀ ਆਪਸ ਵਿਚਾਰ ਚੱਲੀ ਕਿ ਉਹ ਤੇ ਹੈ ਹੀ ਇਹ ਹੈ ਕਿ ਮੇਰੀ ਰਸਨਾ ਤੇ ਜਿਹੜਾ ਰਾਮ ਹੈ, ਭਾਵ ਮੈਨੂੰ ਹਰ ਵੇਲੇ ਪਰਮਾਤਮਾ ਯਾਦ ਰਹਿੰਦਾ, ਮੇਰੀ ਤਾਂ ਇਹੀ ਭਗਤੀ ਹੈ ਤੇ ਮੇਰੀ ਤਾਂ ਇਹੀ ਮਾਲਾ, ਹੋਰ ਕੋਈ ਫਿਜ਼ੀਕਲ ਮਾਲਾ ਨਹੀਂ ਹੈ ਜਿਹੜੀ ਆਪਾਂ ਮਣਕਿਆਂ ਲਈ ਕਹਿੰਦੇ, ਜੇ ਕਹਿੰਦੇ 108 ਮਣਕੇ ਨੇ, 1008 ਮਣਕੇ ਨੇ, 11008 ਮਣਕੇ, ਜਿਹੜੇ ਮਤਲਬ ਡੇਰੇਦਾਰ ਕਰਦੇ ਨੇ, ਆਪਾਂ ਉਧਰ ਨਹੀਂ ਚੱਲਣਾ। ਇਹ ਜਿਹੜੀ ਮਣਕਿਆਂ ਲਈ ਫਿਜ਼ੀਕਲ ਮਾਲਾ ਦੀ ਗੱਲ ਨਹੀਂ ਹੈ, ਮੈਂ ਫਿਜ਼ੀਕਲ ਮਾਲਾ ਦੇ ਕੋਈ ਇੱਥੇ ਡਿਸਪਿਊਟ ਨਹੀਂ ਪਾਉਣਾ ਚਾਹੁੰਦਾ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਮੇਰੀ ਸਿਮਰਨੀ, ਸਿਮਰਨੀ ਮਾਲਾ ਨੂੰ ਕਹਿੰਦੇ ਨੇ ਕਿ ਮੇਰੀ ਜਿਹੜੀ ਮਾਲਾ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਮੇਰੀ ਰਸਨਾ ਤੇ ਰਾਮ ਦਾ ਨਾਮ ਹਰ ਵੇਲੇ ਚੱਲਦਾ ਹੈ। ਦੇਖੋ ਫਿਜ਼ੀਕਲ ਮਾਲਾ ਤੇ ਕੋਈ ਘੰਟਾ, ਦੋ, ਚਾਰ, ਪੰਜ, ਸੱਤ, 10 ਵਾਰੀ ਕਰਦਾ ਹੋਣਾ ਦਿਨ 'ਚ, ਪਰੰਤੂ ਰਸਨਾ ਉਪਰ ਰਾਮ ਵਿੱਚ ਹਰ ਸਵਾਸ ਨਾਲ ਜਿਹੜੀ ਸਾਨੂੰ ਹੁਕਮ ਹੈ, ਸਾਸ ਸਾਸ ਸਿਮਰੋ ਗੋਬਿੰਦ, ਕਬੀਰ ਸਾਹਿਬ ਉਹੀ ਤੇ ਕਹਿ ਰਹੇ ਨੇ। ਕਬੀਰ ਕਹਿੰਦੇ ਮੇਰੀ ਮਾਲਾ ਤੇ ਇਹੀ ਆ, ਮੈਨੂੰ ਹਰ ਵੇਲੇ ਰੱਬ ਯਾਦ। ਤੋਂ ਇਹ ਹੈ ਵਾਹਿਗੁਰੂ ਨੂੰ ਹਰ ਵੇਲੇ ਯਾਦ ਰੱਖਣਾ, ਤੇ ਜੀ ਕਬੀਰ ਦੀ ਮਾਂ ਵੀ ਕਹਿੰਦੀ ਹਰ ਵੇਲੇ ਤੇ ਰੱਬ ਨੂੰ, ਇਹ ਕਹਿੰਦਾ ਮੈਂ ਰੱਬ ਨਾਲ ਜੁੜਿਆ, ਰੱਬ ਨਾਲ ਜੁੜਿਆ ਰਹਿੰਦਾ ਹੈ। ਦੇਖੋ ਦਾ ਕਾਰਨ ਮੈਂ ਇਹ ਵੀ ਸਮਝਦਾ ਵੀ ਜਿਹੜੇ ਦੁਨਿਆਵੀ ਤੌਰ ਤੇ ਜੁੜਨਾ ਨਾ, ਉਹਦੇ 'ਚ ਅਸੀਂ ਕਈ ਤਰ੍ਹਾਂ ਦੀਆਂ ਤਾਂ ਠਾਂ ਗੱਲਾਂ ਬਾਤਾਂ ਕਰਕੇ ਨਾ ਉਹਦੇ ਵੀ ਆਪਣਾ ਮਤਲਬ ਜੀਵਨ ਗੁਜ਼ਾਰਦੇ ਹਾਂ। ਮੈਂ ਨਹੀਂ ਕਹਿੰਦਾ ਕਿ ਜੀਵਨ ਕੰਫਰਟੇਬਲ ਨਾ ਹੋਵੇ, ਕੰਫਰਟੇਬਲ ਹੋਵੇ, ਪਰੰਤੂ ਹਰ ਚੀਜ਼ ਸਾਡਾ ਕੰਫਰਟ ਜਿਹੜਾ ਹੈ ਉਹਦਾ ਬੇਸ ਉਹਦੀ ਨੀਂਹ ਸੱਚ ਹੋਣੀ ਚਾਹੀਦੀ। ਤੁਸੀਂ ਜਿਹੜਾ ਮਰਜ਼ੀ ਕੰਫਰਟ ਲੈ ਲਓ, ਤੁਸੀਂ ਚੰਗੇ ਮਕਾਨ 'ਚ ਤਾਂ ਰਹੋ, ਪਰੰਤੂ ਹੋਣਾ ਚਾਹੀਦਾ ਉਹਦਾ ਬੇਸ, ਉਹਦੀ ਫਾਊਂਡੇਸ਼ਨ ਤੁਹਾਡੀ ਓਨੈਸਟੀ ਹੋਣੀ ਚਾਹੀਦੀ ਹੈ। ਤੁਸੀਂ ਚੰਗਾ ਖਾਓ ਪੀਓ, ਪਰੰਤੂ ਉਹਦੀ ਫਾਊਂਡੇਸ਼ਨ ਜਿਹੜੀ ਹੈ ਉਹ ਤੁਹਾਡੀ ਕਿਰਤ ਕਮਾਈ ਦਸਾਂਨੁਆਂ ਦੀ ਕਿਰਤ ਹੋਣੀ ਚਾਹੀਦੀ। ਬਸ ਮੈਂ ਇਸ਼ਾਰੇ ਮਾਤਰ ਕਹਿਣਾ, ਤੇ ਇੱਥੇ ਉਹ ਕਹਿੰਦੇ ਜਬਕਿ ਮਾਲਾ ਲਈ ਨਿਪੂਤੇ ਤਬ ਤੇ ਸੁੱਕ ਨਾ ਪਈ। ਬਈ ਇਹ ਤੇ ਹਰ ਵੇਲੇ ਕਹਿੰਦਾ ਮੈਂ ਰੱਬ ਦਾ ਨਾਂ ਹੀ ਲੈਂਦਾ, ਨਾਂ ਹੀ ਲੈਂਦਾ ਨਾ, ਕਿਉਂਕਿ ਹੋ ਸਕਦਾ ਕਬੀਰ ਸਾਹਿਬ ਬਿਲਕੁਲ ਜਿਹੜੀ ਹੈ ਉਹ ਦਿਆਨਤਦਾਰੀ ਦੀ ਗੱਲ ਕਰਦੇ, ਬਿਲਕੁਲ ਕਿਉਂਕਿ ਹੋ ਸਕਦਾ ਨਹੀਂ ਕਰਦੇ ਸੀ, ਦਿਆਨਤਦਾਰੀ ਦੀ ਗੱਲ ਕਰਦੇ ਸੀ, ਓਨੈਸਟੀ ਦੀ ਗੱਲ ਕਰਦੇ ਸੀ, ਆਪਣੇ ਹੱਕ ਦੀ ਗੱਲ ਕਰਦੇ ਸੀ, ਮੈਂ ਹੱਕ ਪਰਾਇਆ ਨਹੀਂ ਲੈਣਾ ਆਪਣਾ ਲੈਣਾ, ਤੂੰ ਸੰਸਾਰੀਆਂ ਨੂੰ ਪਸੰਦ ਨਹੀਂ, ਤੇ ਸ਼ਾਇਦ ਇਸ ਕਰਕੇ ਉਹਦੀ ਮਾਂ ਕਹਿ ਰਹੀ ਹੈ ਜਬਕਿ ਮਾਲਾ ਨਹੀਂ ਪੁੱਤੇ ਤਬ ਤੇ ਸੁੱਖ ਨਾ ਪਏ। ਮੇਰੇ ਘਰ ਦਾ ਤੇ ਸੁੱਖ ਹੀ ਉੱਡ ਗਿਆ ਜਦ ਦਾ ਇਸ ਨਿਖੱਟੂ ਨੇ ਇਹ ਆਪਣਾ ਰਸਤਾ ਅਖਤਿਆਰ ਕੀਤਾ। ਤੋ ਚਲੋ ਹੁਣ ਇੱਥੇ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਸਚਿਆਰ ਮਨੁੱਖ ਤੇ ਸੰਸਾਰੀ ਹੈ, ਆਪਾਂ ਉਹਨੇ ਉੱਤੇ ਪੜ੍ਹਿਆ ਨਾ, ਇਹਨਾਂ ਦਾ ਆਪਸ 'ਚ ਮੇਲ ਕਿਉਂ ਨਹੀਂ ਪੈਂਦਾ? ਉਹ ਕੁਝ ਗੱਲਾਂ ਨੇ ਉਹਦੇ ਜਿਹੜੀਆਂ ਗੱਲਾਂ ਆਪਾਂ ਸਾਂਝੀਆਂ ਕਰਦੀਆਂ, ਕਿਉਂ ਨਹੀਂ ਪੈਂਦਾ? ਤੋ ਉਹਦੇ ਵਿਚਾਰ ਕਰੀਏ, ਕਹਿੰਦੇ ਭਗਤ ਜਨ ਹਰ ਗੱਲ ਬਿਨਾਂ ਫਰੇਬ ਤੋਂ ਕਰਦੇ ਨੇ। ਸੰਗਤ ਜੀ ਧਿਆਨ ਦੇਣਾ, ਅਸੀਂ ਬਹੁਤੀ ਵਾਰੀ ਨਾ ਦੇਖਦੇ ਹਾਂ ਕਿਹਦੇ ਨਾਲ ਗੱਲ ਕਰ ਰਹੇ ਹਾਂ ਤੇ ਉਹੋ ਜਿਹੀ ਗੱਲ ਕਰਦੇ, ਅਸੀਂ ਨਾ ਉਹਦੀ ਸ਼ੇਪ ਬਦਲਾ ਦਿੰਦੇ। ਇਹ ਸਚਿਆਰ ਵਾਲੀ ਗੱਲ ਨਹੀਂ ਹੈ, ਸਚਿਆਰ ਮਨੁੱਖ ਨੇ ਤੇ ਗੱਲ ਕਹਿਣੀ ਹੈ ਬਿਲਕੁਲ, ਜਿਹਨੂੰ ਆਪਾਂ ਖਿਮਾ ਕਰਨਾ ਕਹਿੰਦੇ ਬਲੰਟ, ਉਹਨੇ ਬਲੰਟ ਗੱਲ ਕਰਨੀ ਹੈ। ਬਲੰਟ ਮੀਨਸ ਡਜ਼ਨਟ ਮੀਨ ਕਿ ਬਲੰਟ ਕਿ ਚੋਭਣ ਲਈ, ਕਿਉਂਕਿ ਉਹਨੇ ਬਿਲਕੁਲ ਸਹੀ ਗੱਲ ਕਰਨੀ, ਉਹਨੇ ਉਹਨੂੰ ਕੋਈ ਸ਼ੂਗਰ ਕੋਟ ਨਹੀਂ ਕਰਨਾ, ਉਹਨੇ ਕੋਈ ਮੋਮੋ ਠੱਗਣੀ ਗੱਲ ਨਹੀਂ ਕਰਨੀ, ਉਹਨੇ ਸਹੀ ਗੱਲ ਕਰਨੀ ਵੀ ਇਹ ਤੇ ਇਹ। ਭਗਤ ਜਨ ਹਰ ਗੱਲ ਬਿਨਾਂ ਫਰੇਬ ਤੋਂ ਕਰਦੇ ਨੇ, ਇਸ ਕਰਕੇ ਆਮ ਸੰਸਾਰੀਆਂ ਨੂੰ ਉਹਨਾਂ ਦਾ ਸੁਭਾਅ ਖੁਸ਼ਕ ਲੱਗਦਾ। ਤੂੰ ਸੱਚ ਦੀ ਗੱਲ ਕਰਨ ਅਰਥਾਂ ਤੇ, ਮੈਨੂੰ ਇੱਕ ਗੱਲ ਯਾਦ ਹੈ ਕਿ ਇੱਕ ਵਾਰੀ ਨਾ
ਮਤਲਬ ਵੀ ਕੁਝ ਸਾਡੇ ਗਰੁੱਪ ਦੇ ਬੰਦੇ ਇਕੱਠੇ ਹੋਏ, ਉੱਥੇ ਫੈਸਲਾ ਕੀਤਾ ਵੀ ਕਿਉਂਕਿ ਅਲਕੋਹਲ ਬੜੀ ਮਾੜੀ ਚੀਜ਼ ਹੈ ਤੇ ਮੈਨੂੰ ਖਿਮਾ ਕਰਨਾ, ਕਿਉਂਕਿ ਸਾਡੇ ਤੇ ਹੋਣਾ ਨਾ ਹਰ ਖੁਸ਼ੀ ਗਮੀ ਤੇ ਅਲਕੋਹਲ ਜਿਹੜੀ ਆਮ ਹੋ ਗਈ ਵਿਰਲੇ ਬੱਚੇ ਨੂੰ, ਕੋਈ ਕਾਕੇ ਦੀ ਭਾਵੇਂ ਨਹੀਂ ਸਾਰੀ ਉਮਰ ਪੀਂਦਾ, ਜਦੋਂ ਕਾਕੇ ਦੀ ਸ਼ਾਦੀ ਹੋਣੀ ਉਸ ਕਾਰਨ ਮੈਂ ਕਰਾਂ ਕਿ ਜੀ ਦੋਸਤ ਨਹੀਂ ਛੱਡਦੇ, ਕਰਾਂ ਕਿ ਜੀ ਰਿਸ਼ਤੇਦਾਰ ਨਹੀਂ ਛੱਡਦੇ। ਤੋ ਅਸੀਂ ਕੁਝ ਸੱਜਣ ਸਨ ਸਾਡੇ ਗਰੁੱਪ ਦੇ, ਉਹਨਾਂ ਨੇ ਫੈਸਲਾ ਕੀਤਾ ਵੀ ਚਲੋ ਆਪਾਂ 30-40 ਤੇ ਹੈਗੇ ਹੀ ਆ ਤੇ ਆਪਸ ਮਿਲਣ ਬਥੇਰੇ ਨੇ, ਜੇ ਬਾਕੀ ਨਾਮ ਵੀ ਕੋਈ ਮਿਲਣ ਜਾਏਗਾ ਵੀ ਅਸੀਂ ਜਿੱਥੇ ਕੋਈ ਇਹ ਅਲਕੋਹਲ ਸਰਵ ਹੁੰਦੀ ਹੋਏਗੀ ਅਸੀਂ ਉਸ ਪ੍ਰੋਗਰਾਮ 'ਚ ਨਹੀਂ ਜਾਣਾ, ਜੇ ਤੁਹਾਨੂੰ ਸੱਦਾ ਆਵੇ ਜਾਓ, ਜਿਹੜਾ ਤੁਹਾਡੀ ਫਾਰਮੈਲਿਟੀ ਬਣੀ ਹੈ ਕੋਈ ਸ਼ਗਨ ਸ਼ਗਨ ਦੇਣਾ ਦੇ ਕੇ ਵਾਪਸ ਆ ਜਾਓ, ਪਰੰਤੂ ਉੱਥੇ ਖਾਣਾ ਪੀਣਾ ਕੁਝ ਨਹੀਂ। ਚਲੋ ਇਹ ਕੀਤਾ, ਕੁਝ ਚੱਲਦਾ ਵੀ ਰਿਹਾ ਤੇ ਫਿਰ ਵਿੱਚੋਂ ਹੀ ਇੱਕ ਉਹਦੇ ਮਤਲਬ ਮੈਂ ਉਹਦਾ ਨਹੀਂ ਹੁਣ ਦੱਸਣਾ ਚਾਹੁੰਦਾ, ਲੱਗਿਆ ਮਨੁੱਖ ਜਿਹੜਾ ਉਹ ਕਹਿੰਦਾ ਉਹ ਨਹੀਂ ਜੀ ਇੱਦਾਂ ਤੇ ਸਾਡਾ ਫਿਰ ਜੀਵਨ ਚੱਲਣਾ ਹੀ ਬੜਾ ਮੁਸ਼ਕਲ ਹੋ ਜਾਵੇ। ਉਹਦਾ ਵੀ ਗੁਰਦੁਆਰੇ ਦਾ ਉਹਦਾ ਸੀਗਾ, ਉਹਨਾਂ ਕਹਿੰਦੇ ਇੱਦਾਂ ਤੇ ਸਾਡਾ ਚੱਲਣਾ ਹੀ ਮੁਸ਼ਕਲ ਹੋ ਜਾਏਗਾ, ਆਪਾਂ ਸਮਾਜ ਨਾਲ ਵੀ ਤੇ ਚੱਲਣਾ ਕਿ ਨਹੀਂ। ਤਾਂ ਹੈ ਕਿ ਭਗਤ ਜਨ ਜਿਹੜੇ ਨੇ ਜਿਹੜੀ ਗੱਲ ਹੋਏਗੀ ਆਮ ਸੰਸਾਰੀ ਨੂੰ ਉਹਨਾਂ ਦਾ ਸੁਭਾਅ ਜਿਹੜਾ ਖੁਸ਼ਕ ਲੱਗੇਗਾ। ਦੇਖੋ ਸੱਚ ਜਿਹੜਾ ਕਹਿੰਦੇ ਨੇ ਸੱਚ ਕੌੜਾ ਹੁੰਦਾ, ਕਿਉਂ ਕੌੜਾ ਹੁੰਦਾ, ਕਿਉਂਕਿ ਅਗਲੇ ਦਾ ਮਤਲਬ ਵੀ ਉਹਨੂੰ ਟੇਸਟ ਕਰਨ ਦਾ, ਜੇ ਸਚਿਆਰ ਮਨੁੱਖ ਸਚਿਆਰ ਨਾਲ ਗੱਲ ਕਰੇਗਾ ਉਹਨੂੰ ਕੌੜਾ ਨਹੀਂ ਲੱਗੇਗਾ, ਜਿਹੜੇ ਮਨੁੱਖ ਝੂਠੇ ਨੇ ਝੂਠ ਤੇ ਜਿਸਲੇ ਸੱਚ ਆਉਂਦਾ ਤਾਂ ਉਹਨੂੰ ਕੌੜਾ ਲੱਗਦਾ, ਕਾਰਨ ਆਮ ਸੰਸਾਰੀਆਂ ਨੂੰ ਸੱਚ ਕੌੜਾ ਲੱਗਦਾ, ਪਰੰਤੂ ਭਗਤ ਜਨ ਜਿਹੜੇ ਨੇ ਉਹਨਾਂ ਨੇ ਸਮਝੌਤਾ ਨਹੀਂ ਕਰਨਾ, ਉਹਨਾਂ ਸੱਚ ਤੇ ਪਹਿਰਾ ਦੇਣਾ, ਕੋਈ ਨਾਰਾਜ਼ ਹੁੰਦਾ ਤਾਂ ਹੋ ਜਾਏ, ਭਾਵੇਂ ਕੋਈ ਫੈਮਿਲੀ ਮੈਂਬਰ ਹੈ, ਕੋਈ ਫਰੈਂਡ ਹੈ, ਜਾਂ ਕੋਈ ਬਿਜ਼ਨਸ ਸਰਕਲ ਹੈ, ਨਾਰਾਜ਼ ਹੁੰਦਾ ਤਾਂ ਹੋ ਜਾਏ, ਉਹਨੇ ਸੱਚ ਦੀ ਗੱਲ ਕਰਨੀ, ਉਹਨੇ ਸੱਚ ਦਾ ਪੱਲਾ ਨਹੀਂ ਛੱਡਣਾ, ਇਹ ਫਰਕ ਹੈ ਮੇਜਰ। ਦੇਖੋ ਜਿਹੜੇ ਭਗਤ ਨੇ ਜੀ ਉਹ ਇਮਾਨਦਾਰੀ ਦੀ ਗੱਲ, ਇਮਾਨਦਾਰੀ ਤੇ ਜਿੱਥੇ ਇਮਾਨਦਾਰੀ ਦੀ ਗੱਲ ਆਏਗੀ ਉਹ ਡਟ ਕੇ ਖੜੋ ਜਾਣ ਵੀ ਮੈਂ ਬੇਈਮਾਨੀ ਨਹੀਂ ਕਰਨੀ, ਜੋ ਮਰਜ਼ੀ ਕਰ ਲੈ, ਤੇ ਕੋਈ ਗਲਤ ਗੱਲ ਹੁੰਦੀ ਹੋਏਗੀ ਤੇ ਉੱਥੇ ਵੀ ਖੜੋ ਜਾਣਗੇ। ਸੰਗਤ ਜੀ ਮੈਂ ਬੇਨਤੀ ਕਰਦੇ ਹਾਂ, ਸਾਡਾ ਇਤਿਹਾਸ ਇਸ ਵਿੱਚ ਪੜ੍ਹਦੇ ਹਾਂ ਇਹ ਤਾਂ ਸ਼ਹੀਦੀਆਂ ਨਾਲ ਭਰਿਆ ਪਿਆ, ਅਸੀਂ ਕੱਲ ਵੀ ਜਿਹੜਾ ਇਤਿਹਾਸ ਸੁਣਿਆ ਸੀ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲੇ ਦਾ, ਉੱਥੇ ਆਪਾਂ ਨੂੰ ਕੀ ਕੁਝ ਪਤਾ ਲੱਗਿਆ ਕਿ ਆਪਣੇ ਇਮਾਨ ਪਿੱਛੇ ਆਪਣੇ ਅਸੂਲ ਪਿੱਛੇ ਸਿਰ ਦੇਣਾ ਵਾਜਬ ਹੈ, ਸਿਰ ਦੇਣ ਤੋਂ ਗੁਰੇਜ਼ ਨਹੀਂ ਕਰਨਾ। ਸੋ ਇਸ ਕਰਕੇ ਸਾਡੇ ਜਿੰਨੇ ਸ਼ਹੀਦ ਸਿੰਘ ਹੋਏ ਨੇ, ਸਾਡੇ ਗੁਰੂ ਸਾਹਿਬਾਨ ਹੋਏ ਨੇ, ਉਹਨੇ ਇੰਨੇ ਕਸ਼ਟ ਕਿਉਂ ਚੱਲੇ ਨੇ, ਸਿਰਫ ਇਸ ਕਰਕੇ ਕਿ ਉਹਨਾਂ ਗਲਤ ਗੱਲ ਨਾਲ ਸਮਝੌਤਾ ਨਹੀਂ ਕੀਤਾ, ਉਹਨਾਂ ਨੇ ਕਿਸੇ ਐਰਾ ਗੈਰਾ ਗੱਲ ਨਾਲ ਸਮਝੌਤਾ ਨਹੀਂ ਕੀਤਾ। ਤੇ ਇਸ ਕਰਕੇ ਜਿਹੜੇ ਭਗਤ ਲੋਕ ਨੇ ਸੰਸਾਰੀਆਂ ਨਾਲ ਉਹਨਾਂ ਦਾ ਫਰਕ ਇਹ ਹੈ ਕਿ ਭਗਤਾਂ ਦੀ ਇਮਾਨਦਾਰੀ ਔਰ ਗਲਤ ਗੱਲ ਦੇ ਟਾਕਰੇ ਵਾਲਾ ਸੁਭਾਅ ਆਮ ਸਮਾਜਿਕ ਕਦਰਾਂ ਤੋਂ ਅਜੀਬ ਲੱਗਦਾ, ਉਹ ਕਹਿੰਦੇ ਇਹ ਅਜੀਬ ਅਜੀਬ ਹੀ ਬੰਦਾ ਹੈ, ਤੂੰ ਸੱਚ ਤੇ ਚੱਲਣਾ ਸ਼ੁਰੂ ਕਰ ਨਾ, ਮੈਨੂੰ ਖਿਮਾ ਕਰਨਾ, ਹੋ ਸਕਦਾ ਤੁਹਾਡੇ ਘਰ ਦੇ ਕਹਿਣ ਲੈ ਇਹ ਤੇ ਬੜੀ ਅਜੀਬ ਜੀ ਗੱਲਾਂ ਕਰਦਾ, ਤੇ ਉਂਝ ਸੱਚ ਆਖਣ ਲਈ ਬੜਾ ਮੈਂ ਬੇਨਤੀ ਕਰਦਾ ਬੜਾ ਤਗੜਾ ਗੁਰਦਾ ਚਾਹੀਦਾ ਸੱਚ ਕਹਿਣ ਲਈ, ਇਹ ਆਮ ਗੱਲ ਨਹੀਂ ਹੈਗੀ, ਅਡੋਲ ਵਤੀਰੇ ਕਰਕੇ ਨਤੀਜੇ ਭੁਗਤਣੇ ਪੈਂਦੇ ਨੇ। ਮੈਂ ਹੁਣੇ ਗੱਲ ਕਰ ਰਿਹਾ ਸਾਡੇ ਸ਼ਹੀਦ ਸਿੱਖ ਜਿਹੜੇ ਨੇ ਉਹ ਕਿਉਂ, ਬਾਬਾ ਮਨੀ ਸਿੰਘ ਦੇ ਬੰਦ ਬੰਦ ਕਿਉਂ ਕੱਟੇ ਗਏ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਦੀ ਆਪਾਂ ਗੱਲ ਆਪਾਂ ਪੜ੍ਹੀ ਹੈ ਕਿ ਛੋਟੀ ਛੋਟੀ ਉਮਰ ਦੇ ਵਿੱਚ ਛੋਟੀਆਂ ਜਿਹੜੀ ਉਮਰ ਸਨ ਸੰਸਾਰਿਕ ਤੌਰ ਤੇ ਉਹ ਕਿੰਨੇ ਅਡੋਲ ਰਹੇ, ਕਿੰਨੇ ਡਟ ਕੇ ਰਹੇ, ਤੇ ਫਿਰ ਉਹਦਾ ਨਤੀਜਾ ਕੀ ਨਿਕਲਿਆ, ਉਹਨਾਂ ਨੂੰ ਕਿੰਨੇ ਕਸ਼ਟ ਸਹਾਲਣੇ ਪਏ, ਆਪਾਂ ਹੁਣੇ ਦਸੰਬਰ 'ਚ ਸਾਕਾ ਪੜ੍ਹ ਕੇ ਸੁਣ ਕੇ ਹਟੇ ਹਾਂ। ਸੋ ਇਸ ਕਰਕੇ ਜਿਹੜੇ ਸਚਿਆਰ ਮਨੁੱਖ ਨੇ ਉਹਨਾਂ ਨੂੰ ਅਡੋਲ ਵਤੀਰੇ ਕਰਕੇ, ਦੇਖੋ ਸਾਹਿਬਜ਼ਾਦਿਆਂ ਨੂੰ ਕਿਹਾ ਗਿਆ ਵੀ ਤੁਹਾਨੂੰ ਅਸੀਂ ਬੜੇ ਸੁੱਖ ਆਰਾਮ ਦੇਵਾਂਗੇ, ਇਹ ਦੇਵਾਂਗੇ, ਉਹ ਕਰਨ ਰਾਜ ਭਾਗ ਮਾਣੋ, ਤੁਸੀਂ ਕੀ ਲੈਣਾ, ਪਰ ਉਹਨਾਂ ਕਿਹਾ ਨਹੀਂ ਅਸੀਂ ਆਪਣਾ ਸੱਚ ਦਾ ਪੱਲਾ ਨਹੀਂ ਛੱਡਣਾ। ਤੇ ਹੋਇਆ ਕੀ ਹੈ ਕਿ ਜਿਸ ਤਸੀਹੇ ਨਾਲ ਜਿੰਨੇ ਉਹਨਾਂ ਨੇ ਤਸੀਹੇ ਝੱਲੇ ਨੇ ਸੰਗਤ ਜੀ ਝੱਲਣੇ ਤੇ ਕਿਤੇ ਉਹ ਤੇ ਐਕਸਪਲੇਨ ਕਰਨੇ ਬੜੇ ਔਖੇ ਨੇ। ਤੋ ਇਸ ਕਰਕੇ ਸਮਾਜ ਵਿੱਚ ਜਿਹੜੇ ਪ੍ਰਚਲਿਤ ਗੱਲਾਂ ਨੇ ਜਿਹੜੀਆਂ ਆਮ ਲੋਕਾਂ ਦੇ ਰਿਵਾਜ਼ ਨੇ ਉਹਨਾਂ ਨੂੰ ਠੇਸ ਲੱਗਦੀ ਹੈ, ਤੇ ਪਰ ਭਗਤ ਜਨ ਜਿਹੜੇ ਕਹਿੰਦੇ ਠੇਸ ਲੱਗੇ ਜਾਂ ਨਾ ਲੱਗੇ ਅਸੀਂ ਸੱਚ ਦਾ ਪੱਲਾ ਨਹੀਂ ਛੱਡਣਾ, ਤੇ ਇਸ ਕਰਕੇ ਸੰਸਾਰੀਆਂ ਨਾਲ ਉਹਨਾਂ ਦਾ ਮੇਲ ਜੋਲ ਬਣਨਾ ਬੜਾ ਮੁਸ਼ਕਲ ਹੈ। ਲਓ ਜੀ ਹੁਣ ਸ਼ਬਦ ਦਾ ਜਿਹੜਾ ਪਹਿਲਾ ਬੰਦ ਹੈ, ਨਿਤ ਉਠ ਕੋਰੀ ਗਾਗਰ ਆਨੈ ਲੀਪਤ ਜੀਓ ਗਿਓ, ਤਾਨਾ ਬਾਨਾ ਕਛੁ ਨ ਸੁਝੈ ਹਰਿ ਕਾ ਰਸ ਲਪਤੇ। ਕਹਿੰਦੇ ਨਿਤ ਉਠ ਕੋਰੀ ਗਾਗਰ ਆਨੈ, ਇੱਥੇ ਨਾ ਕੋਰੀ ਦੀ ਗੱਲ ਮੈਂ ਪਹਿਲੇ ਕਰਦੀ ਹਾਂ ਕਿ ਬਹੁਤ ਸਾਰੇ ਵਿਚਾਰ ਆਪਣਾ ਲੇਖਕਾਂ ਨੇ ਇਹ ਕੋਰੀ ਨੂੰ ਕਿਹਾ ਕਿ ਵੈਸੇ ਕੋਰੀ ਕਹਿੰਦੇ ਜਿਹੜਾ ਭਾਂਡਾ ਜੀ ਅਨਯੂਜ਼ਡ ਹੋਵੇ, ਜਿਹੜਾ ਬਿਲਕੁਲ ਫਰੈਸ਼ ਪਿਚਰ ਹੈ ਨਾ ਉਹਦੀ ਗੱਲ ਕਰਦੇ ਨੇ। ਤੇ ਉਹਨਾਂ ਕਿਹਾ ਜੀ ਸੋ ਰੋਜ਼ਾਨਾ ਆਪਣੀ ਇੱਕ ਨਵੀਂ ਗਾਗਰ ਲੈ ਕੇ
नित उठ कोरी गागर आने, भावें मिट्टी दी होगी जो कोई होगी पर रोज नवी लै के कबीर साहब जाते सीगे दरिया ते इशनान करते सी, उतों पानी भर के लैंदे सी। जिथों तक दरिया ते इशनान करन जाना है पानी भर के लैना वो तो ठीक है क्योंकि हुण ते सिस्टम बड़ा बदल गया ना जी, साड़े घर सब कुछ मिल जाता है, परंतु साडे बजुर्ग दसदे हुंदे सन कि घर अपने घर तो काफ़ी मतलब पेंडा करके उत्थे जाके नदी वगदी सी, सवेरे सवेरे जाना मूँह ने उत्थे इशनान करना ते नाल एक घड़ा भर के भी लैना घर में। तो कबीर साहब ये जाते होंगे पर ये जी गल नाल लाती नेठ कोरी का अर्थ करके कोरी नवा गागर रोज लिया। पहली गल तो नवी गागर रोज लियानी, साल च 365 गागर मन तो लगता गल औखी जी लगती है, परंतु कबीर साहब जी का अपना एक शब्द है उतों सानू सहायता मिलती है क्योंकि कोरी का अर्थ है जुलाहा, ते कई ने ये अर्थ जुलाहा भी किए ने, पर कबीर साहब का अपना शब्द है कि कोरी को काहू मरम ना जाना सब जग आन तनायो तन। इत्थे कोरी दे माने जुलाहा ही, कबीर साहब ने कोरी को काहू मरण नू जाना, कहिंदे ने जुलाहे दा भेद के ने समझिया सब जग आन तनायो तन, उत्थे कहिंदे ने रब भी एक वड्डा जुलाहा है जिन्हें सारी सृष्टि का ताना बाणा रचिया, ते मैं जुलाहा तै कड़ी गल है क्योंकि लोकी कहिंदे सी ना तेरी जात छोटी है। देखो साडे ना समाज विच मैनू खिमा करना सतगुरु कृपा करन हट जाए काफ़ी फर्क पै रहा है, परंतु बहुत आने पे आम तौर पर जिहड़े वर्ण वण मुताबक ये छोटियां जातां जिन्हां नूं कहिंदे ना ते उहनां नूं उहनां दी जात बुलाना भी उहनां नूं जिच करना उहनां नूं नीवां दिखाने कहिंदे ओए फलाणे आ इधर आ मैं नां नहीं लैंदा, मतलब उहदी जात लै के आवाज़ मारन दी। सो कबीर साहब ने जिसलै कोई ये गल सुनदे होणे ने बहुत मुँह ते जुलाहा हैगा, ते कबीर साहब कहिंदे फिर की हो गया रब भी ते इक वड्डा जुलाहा है तुसीं उहदा नहीं तुहानूं पता लगी ना कोरी को काहू मरम ना जाना सब जग आन तनायो ताना, रब भी ते ताना हुंदा ताना पेटा भी ये को जिहड़े धागे ने ऐसला दा फिर ऐस दा करके आप नूं पता ही है जी वो मतलब कपड़ा बुनते सन, तो कहिंदे रब भी ते इक वड्डा जुलाहा है। सो इस करके इत्थे वो अर्थ जिहड़ा है नित उठ कोरी गागर आने, कोरी गागर तो मतलब नवी गागर नहीं है मतलब फ्रैश नहीं है फ्रैश पिक्चर नहीं है, ये है कि सवेरे उठ के जाते सी जुलाहा उठ के जाता सी मेरा जुलाहा नित उठ कोरी गागर गाना है, क्योंकि माँ दे लफ्ज़ कह दी जुलाहा सोर सवेरे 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 चला जाता है उत्थे पानी की गागर भर के लेंदे। हालां देखो जिस वेले कहिंदे ने किसी नाल तुहाडा क्रूरा नाल रंदा होवे ना ते उहदी चंगी गल तुहानूं पैड़ी लगदी, जे हुण कबीर बेचारा उत्थे जा के इशनान करदा ते कड़ी माड़ी गल, जे घर लई इक पानी दा घड़ा भर के लैंदा तुहाडे लई ते चंगी गल कि माड़ी गल है, पर मैं कहा ना जिस वेले किसी नाल साडी ना बणदी होवे ना उहदी चंगी गल भी सानूं भैड़ी लगदी। ते कबीर साहब कहिंदे ने कि नित उठ कोरी, कबीर साहब मेरी माँ कहिंदी है नित उठ कोरी गागर आना लिपत जियो गयो, लिपत में लिबड़िया, कहिंदे हर वेले इन्हां कम्मां च फसिया रहिंदा भी कदी इशनान कर लो कदी रब दा नाम लै लियो ताना बाना कुछ ना सुझदी, इहनूं ताने बाणे दी कुछ नहीं सुझदी। हालां संगत जी मैं जी हुणे बेनती कीती आ जिस बंदे नाल सारी ना बणदी होवे ना उहदी चंगी गल वी भैड़ी लगदी है, इत्थे क्योंकि कबीर साहब दी माँ उन्हां नूं चंगा नहीं समझदी मतलब तो साडे सामने उन्हें की कहता जब लग माल लई न पूते उन्हें नहीं गालां तक कढ़दी है, ते इस करके उहदा कुछ विच इशारा आया सी चलो ते वो कहिंदे मैं बेनती कर सकां कि जे पानी लै आंदा ते चंगी गल है कि माड़ी गल है, पर उहदी माँ जिहड़ी क्योंकि उहनूं बदनाम कर रही उहनूं औखी है नाल ताना बाना कुछ नूं सुझे हर हर रस लपटी कहिंदे पता नहीं रब दे नाच की स्वाद मिलदा है हर वेले उहदे लग्या रहिंदा है अपने कम दा ख्याल ते करदा नहीं। हालांकि ये अतकथ नहीं है वी कबीर साहब कम दा ख्याल नहीं करदे, कम दा ख्याल जरूर करदे सीगे, तो आपां अगली हाँ जी अगला जिहड़ा तुक बंद है संगत जी तुसीं देखो सुनो जठानी सुनो देरानी अचरज एक प्यो सात सूत इन मुड़िए खोए, ये मुड़िया क्यों ना मोए। मैनू खिमा करना के असी सारे गृहस्थी बैठे हाँ, कोई माँ जी है जिन्नी मर्जी नाराज हो जाए अपने मुंडे बच्चे नू बस लगदे गाल नहीं कढ़दी, पर जेकर बहुत ही ज्यादा नाराज हो जाए तो फिर जाके गाल कढ़दी, इत्थे ते हद ही हो गई। मेरा शीस कबीर साहब के चरणों च बार बार झुक रहा है, बे कबीर तू धन है
ਵੀ ਘਰ ਤੋਂ ਐਡੀ ਵਿਰੋਧਤਾ, ਔਰ ਉਹ ਵੀ ਮਾਂ ਤੋਂ ਐਡੀ ਵਿਰੋਧਤਾ, ਜੋ ਕਿ ਸਭ ਤੋਂ ਪਿਆਰਾ ਰਿਸ਼ਤਾ ਮਾਂ ਦਾ ਹੁੰਦਾ ਤੇ ਮਾਂ ਨੂੰ ਸਭ ਤੋਂ ਪਿਆਰਾ ਰਿਸ਼ਤਾ ਆਪਣੇ ਬੱਚੇ ਦਾ ਹੁੰਦਾ। ਪਰ ਤੂੰ ਇੱਥੇ ਦੇਖੋ ਕਿੰਨੀ ਅਜੀਬ ਗੱਲ ਹੈ, ਐਡੇ ਪਿਆਰੇ ਰਿਸ਼ਤੇ ਵਾਲੀ ਮਾਂ ਵੀ ਕਹਿ ਰਹੀ ਹੈ, ਰੌਲਾ ਪਾ ਰਹੀ ਹੈ, ਉਹਦੀ ਬਦਨਾਮੀ ਕਰ ਰਹੀ ਹੈ, ਸੁਣੋ ਜਠਾਣੀ ਸੁਣੋ ਦਰਾਣੀ, ਕਿਉਂਕਿ ਪੁਰਾਣਿਆਂ ਸਮਝ ਨਾ ਲੋਕੀ ਇਕੱਠੇ ਹਵੇਲੀਆਂ 'ਚ ਰਹਿੰਦੇ ਸਨ, ਇੱਕ ਘਰ ਵਿੱਚ ਸਾਰੇ ਪਿਓ ਦਾਦੇ ਪੁੱਤਰ ਚਾਚੇ ਤਾਏ ਇਕੱਠੇ ਰਹਿੰਦੇ ਸਨ। ਤੇ ਹੁਣ ਤੇ ਚਲੋ ਮਤਲਬ ਅਭੀ ਐਜੂਕੇਸ਼ਨ ਦਾ ਬੜਾ ਪਸਾਰਾ ਹੋ ਗਿਆ ਹੈ, ਕਾਫੀ ਕੁਝ ਸਾਡੇ 'ਚ ਸਿਵਿਲਾਈਜੇਸ਼ਨ ਆ ਗਈ ਹੈ। ਪਹਿਲੇ ਇਹੀ ਹੁੰਦਾ ਜਿਸ ਨੂੰ ਕੋਈ ਗੱਲ ਕਰਨੀ ਨਾ, ਉਹਨੇ ਘਰੋਂ ਬਾਹਰ ਆ ਕੇ ਬਾਂਹ ਉੱਚੀ ਕਰਕੇ ਤੇ ਗੱਲ ਕਰਨੀ, ਸੁਣੋ ਦਰਾਣੀ ਸੁਣੋ ਜਠਾਣੀ, ਬਸ ਉਹ ਦਰਾਣੀ ਹੈ ਮੇਰੀਆਂ ਜਠਾਣੀਆਂ ਸੁਣ, ਐ ਕੀ ਮੇਰੇ ਘਰ ਤਮਾਸ਼ਾ ਆ ਗਿਆ, ਅੱਜ ਤਾਂ ਜੇਕ ਪਿਓ ਸਾਥ ਸੂਤ ਨ ਮੁੰਡੀਏ ਕੋਏ, ਇਸ ਮੁੰਡੇ ਨੇ ਇਹ ਜਿਹੜਾ ਸਾਥ ਸੂਤ ਅਮਰ ਤਾਂ ਆਪਣਾ ਕੰਮ ਕਰ ਲਓ, ਕੰਮ ਵੱਲ ਧਿਆਨ ਨਹੀਂ ਦਿੰਦਾ, ਇਹ ਮੁੰਡੀਆ ਕਿਉਂ ਨਾ ਹੋਏ, ਮਰ ਕਿਉਂ ਨਹੀਂ ਗਿਆ। ਹੁਣ ਤੁਸੀਂ ਦੱਸੋ ਇਹ ਲਫ਼ਜ਼ ਜਿਹੜੇ ਨੇ ਕਿਹੜੀ ਮਾਂ ਵਰਤ ਸਕਦੀ ਹੈ। ਤਾਂ ਮੈਂ ਕਿਹਾ ਕਬੀਰ ਸਾਹਿਬ ਦੇ ਚਰਨਾਂ ਤੇ ਮੇਰਾ ਬਾਸ ਬਾਰ ਸੀਸ ਝੁਕ ਰਿਹਾ, ਬਈ ਐਡੀ ਵਿਰੋਧਤਾ ਦੇ ਬਾਵਜੂਦ ਕਬੀਰ ਤੂੰ ਆਪਣਾ ਰਸਤਾ ਨਹੀਂ ਛੱਡਿਆ, ਨਹੀਂ ਤੇ ਮਾੜੀ ਜੀ ਕੋਈ ਝਿੜਕ ਝੁੜਕ ਪਵੇ ਨਾ ਤਾਂ ਅਸੀਂ ਫਿਰ ਥੋੜਾ ਜਿਹਾ ਆਪਣੇ ਆਪ ਨੂੰ ਨਾ ਉਹ ਕਰਦੇ ਕਰੀਏ ਕਿ ਜੋ ਐਡਜਸਟਮੈਂਟ ਕਰਨੀ। ਕਬੀਰ ਨੇ ਕੋਈ ਐਡਜਸਟਮੈਂਟ ਨਹੀਂ ਕੀਤੀ। ਮੈਂ ਇਹੀ ਕਿਹਾ ਸੰਸਾਰੀਆਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਹੀਂ ਆਇਆ, ਸੰਸਾਰੀਆਂ ਨੇ ਚਫੜ ਮਤਲਬ ਸਮਝੌਤਾ ਕਰ ਲੈਣਾ, ਜਿੱਥੇ ਮਤਲਬ 5 ਡਾਲਰ ਦਾ ਫਾਇਦਾ ਉੱਥੇ ਸਮਝੌਤਾ ਕਰ ਲੈਣਾ, ਜਿੱਥੇ ਮਾੜੀ ਜੀ ਫੂਕ ਛਕੇ ਉੱਥੇ ਸਮਝੌਤਾ ਕਰ ਲੈਣਾ, ਪਰੰਤੂ ਜਿਹੜਾ ਭਗਤ ਹੈ ਜਿਹੜਾ ਸਚਿਆਰ ਮਨੁੱਖ ਹੈ ਉਹਨੇ ਕਿਸੇ ਕਦਰ ਤੇ ਕੋਈ ਸਮਝੌਤਾ ਨਹੀਂ ਕਰਨਾ। ਤੇ ਤੁਸੀਂ ਦੇਖੋ ਕਿੰਨਾ ਔਖਾ ਸਮਾਂ ਹੋਏਗਾ ਜਿਸ ਵੇਲੇ ਕਬੀਰ ਦੀ ਮਾਂ ਵਾਜਾਂ ਮਾਰ ਕੇ ਆਪਣੇ ਵਿਹੜੇ ਦੇ ਵਿੱਚ ਉਹਨੂੰ ਸਿਰਫ ਬਦਨਾਮ ਹੀ ਨਹੀਂ ਕਰ ਰਹੀ, ਨਾਲ ਉਹਨੂੰ ਗਾਲਾਂ ਕਰ ਰਹੀ ਹੈ, ਇਹ ਮੁੰਡਿਆ ਕਿਉਂ ਨੂੰ ਹੈ, ਕਿਉਂ ਨਾ ਮਰ ਗਿਆ। ਕਬੀਰ ਤੂੰ ਧੰਨ ਹੈ, ਤੂੰ ਸਭ ਕੁਝ ਸੁਣ ਲਿਆ। ਤੇ ਕਬੀਰ ਨੇ ਦੇਖੋ ਕਿੰਨੇ ਠੰਡੇ ਦਿਮਾਗ ਨਾਲ ਅਗਲੀ ਗੱਲ ਦੱਸੀ, ਕਹਿੰਦੇ ਕਬੀਰ ਦੇ ਮਨ ਦੀ ਵਸਾ ਦੇਖੋ। ਦੇਖੋ ਨਾ ਸਾਨੂੰ ਕੋਈ ਮਾੜੀ ਉੱਚੀ ਨੀਵੀਂ ਗੱਲ ਕਵੇ ਨਾ ਜੀ ਤੇ ਅਸੀਂ ਉਸੇ ਆਪਣੇ ਕੱਪੜਿਆਂ ਤੋਂ ਬਾਹਰ ਹੋ ਜਾਂਦੇ ਹਾਂ। ਦੇਖੋ ਸਚਿਆਰ ਮਨੁੱਖ ਤੇ ਸੰਸਾਰੀਆਂ ਦਾ ਇਹ ਫਰਕ ਹੈ, ਸਚਿਆਰ ਮਨੁੱਖ ਨੂੰ ਕੁਝ ਕਹਿ ਲਓ ਉਹਨੂੰ ਕੋਈ ਅਸਰ ਨਹੀਂ, ਕਿਉਂਕਿ ਉਹਨੂੰ ਪਤਾ ਹੈ ਕਿ ਜੋ ਕੁਝ ਹੋਣਾ ਹੈ ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੇ ਜੇ ਕਰ ਸਕੀਏ ਆਪਣਾ ਕੀਤਾ ਕਛੂ ਨਾ ਹੋਏ, ਜੋ ਹਰ ਭਾਵੈ ਤੋ ਰੱਖੀ। ਉਹ ਕਹਿੰਦੇ ਰੱਬ ਨੇ ਮੈਨੂੰ ਇਸ ਹਾਲਤ 'ਚ ਰੱਖਣਾ, ਠੀਕ ਹੈ। ਕਬੀਰ ਦਾ ਦੇਖੋ ਕਿੰਨਾ ਠੰਡਾ ਦਿਮਾਗ ਹੈ, ਕਿੰਨੀ ਉੱਚੀ ਸੋਚ ਹੈ। ਕਬੀਰ ਕਹਿੰਦਾ ਸਰਬ ਸੁਖਾਂ ਕਾ ਏਕ ਕਰ ਸੁਆਮੀ, ਸੋ ਗੁਰ ਨਾਮ ਦਿਓ, ਮਾਂ ਫਿਕਰ ਨਾ ਕਰ, ਐ ਮੇਰੀ ਮਾਂ ਫਿਕਰ ਨਾ ਕਰ, ਮਾਂ ਗਾਲਾਂ ਕੱਢਦੀ ਹੈ। ਕਬੀਰ ਕਹਿੰਦਾ ਮਾਂ ਸਰਬ ਸੁਖਾਂ ਕਾ ਏਕ ਕਰ ਸੁਆਮੀ, ਤੂੰ ਕਹਿੰਦੀ ਸੁੱਖ ਮੇਰਾ ਘਰ ਦਾ ਚਲਾ ਗਿਆ, ਤੇਰੇ ਘਰ ਦਾ ਸੁੱਖ ਗਿਆ ਨਹੀਂ, ਸੁੱਖਾਂ ਦਾ ਸੁਆਮੀ ਜਿਹੜਾ ਵਾਹਿਗੁਰੂ ਹੈ, ਸੁੱਖ ਮੈਂ ਨਹੀਂ ਤੈਨੂੰ ਦੇ ਸਕਦਾ, ਇਹ ਵਾਹਿਗੁਰੂ ਨੂੰ ਦੇਣਾ ਹੈ। ਸਰਬ ਸੁਖਾਂ ਕਾ ਏਕ ਹਰ ਸੁਆਮੀ, ਏਕ ਦੇ ਕੱਕੇ ਨੂੰ ਔਂਕੜ ਹੈ ਜੀ, ਇਹਦਾ ਮਤਲਬ ਵਾਹਿਗੁਰੂ ਲਈ, ਸੋ ਗੁਰ ਨਾਮ ਦਿਓ, ਰਰੇ ਗੁਰ ਦੇ ਰਰੇ ਨੂੰ ਸਿਆਰੀਏ, ਉਸ ਗੁਰੂ ਨੇ ਮੈਨੂੰ ਨਾਮ ਦੀ ਬਖਸ਼ਿਸ਼ ਕੀਤੀ ਹੈ, ਤੂੰ ਕਹਿੰਦੀ ਦੁੱਖ ਹੀ ਸੁੱਖ ਹੀ ਸੁੱਖ ਹੈ, ਤੇ ਸੰਤ ਪ੍ਰਹਿਲਾਦ ਕੀ ਪੈਜਨ ਰਾਖੀ, ਫਿਰ ਗੱਲ ਸਮਝਾਉਣ ਲਈ ਕਹਿੰਦੇ ਮਾਂ ਤੂੰ ਪ੍ਰਹਿਲਾਦ ਦੀ ਸਾਖੀ ਨਹੀਂ ਸੁਣੀ, ਤੇ ਪ੍ਰਹਿਲਾਦ ਨੂੰ ਉਹਦਾ ਪਿਤਾ ਹੀ ਉਹਦਾ ਦੁਸ਼ਮਣ ਸੀ, ਉਹਨੂੰ ਮਾਰਨਾ ਚਾਹੁੰਦਾ ਸੀ, ਪਰ ਹੋਇਆ ਕੀ, ਸੰਤ ਪ੍ਰਹਿਲਾਦ ਕੀ ਪੈਜਨ ਰਾਖੀ, ਹਰਨਾਕਸ਼ ਨਖ ਬਦਲੇ, ਲੁਕਾਈ ਨੂੰ ਕਬੀਰ ਸਾਹਿਬ ਉਪਦੇਸ਼ ਦੇ ਰਹੇ ਨੇ ਕਿ ਵਾਹਿਗੁਰੂ ਸਾਰਿਆਂ ਸੁੱਖਾਂ ਦਾ ਸੋਮਾ, ਤੇ ਵਾਹਿਗੁਰੂ ਹਰ ਥਾਂ ਤੇ ਰੱਖਿਆ ਕਰਦਾ, ਘਬਰਾਓ ਨਾ। ਦੇਖੋ ਅਸੀਂ ਸੱਚ ਦਾ ਪੱਲਾ ਕਿਉਂ ਛੱਡਦੇ ਹਾਂ, ਕੁਛ ਘਾਬਰ ਜਾਂਦੇ, ਤੇ ਸਚਿਆਰ ਮਨੁੱਖ ਘਾਬਰਦਾ ਨਹੀਂ, ਭਗਤ ਘਾਬਰਦਾ ਨਹੀਂ, ਤੇ ਕਬੀਰ ਸਾਹਿਬ ਸਾਨੂੰ ਕਹਿੰਦੇ ਨੇ ਭਲਿਓ ਘਾਬਰੋ ਨਾ, ਕਿਉਂ ਜੇਕਰ ਪ੍ਰਹਿਲਾਦ ਬਚ ਸਕਦਾ ਜਿਹਦਾ ਪਿਓ ਦੇ ਵਿਰੁੱਧ ਸੀਗਾ ਉਹਨੂੰ ਮਾਰਨਾ ਚਾਹੁੰਦਾ ਸੀਗਾ, ਜੇ ਉਹਨੂੰ ਕੁਛ ਨਹੀਂ ਹੋਇਆ, ਬਲਕਿ ਜਿਹੜੇ ਉਹਨੂੰ ਮਾਰਨਾ ਚਾਹੁੰਦੇ ਸਨ ਵਾਹਿਗੁਰੂ ਨੇ ਦੇਖੋ ਉਹਨਾਂ ਦਾ ਨਾਸ਼ ਕਰ ਦਿੱਤਾ। ਹਰਨਾਕਸ਼ ਨੱਕ ਬਿਦਰੇ, ਨੱਕ ਹੁੰਦਾ ਨੋ, ਨੋ ਨਾਲ ਪਾੜ ਸੁੱਟਿਆ ਹਰਨਾਕਸ਼ ਨੂੰ। ਆਪੇ ਆਪਾਂ ਸਟੋਰੀ ਸੁਣਦੇ ਹਾਂ ਨਾ, ਇਹ ਕਹਾਣੀ ਮਿਥਿਹਾਸਕ ਹੈ ਕਿ ਇਤਿਹਾਸਕ ਹੈ, ਆਪਾਂ ਇਸ ਪਾਸੇ ਨਹੀਂ ਜਾਣਾ, ਪਰ ਇਸ ਕਹਾਣੀ ਦਾ ਉਪਦੇਸ਼ ਬੜਾ ਤਗੜਾ ਹੈ ਕਿ ਜਿਸ ਦਾ ਪਿਤਾ ਹੀ ਵੈਰੀ ਹੋਵੇ ਉਹਨੂੰ ਵਾਹਿਗੁਰੂ ਰੱਖਿਆ ਹੀ ਨਹੀਂ, ਬਲਕਿ ਉਹਦੇ ਵੈਰੀਆਂ ਨੂੰ ਵਾਹਿਗੁਰੂ ਨੇ ਪਾੜ ਸੁੱਟੀ, ਭਾਵ ਨੂੰ ਸਜ਼ਾ ਦਿੱਤੀ ਹੈ। ਸੋ ਇਸ ਕਰਕੇ ਕਬੀਰ ਕਹਿੰਦਾ ਮਾਂ ਤੂੰ ਫਿਕਰ ਨਾ ਕਰ, ਤੇ ਸਾਨੂੰ ਲੁਕਾਈ ਨੂੰ ਕਹਿੰਦੇ ਐ ਲੁਕਾਈ ਐ ਸੰਸਾਰੀਓ ਫਿਕਰ ਨਾ ਕਰੋ, ਸਰਬ ਸੁਖਾਂ ਕਾ ਏਕ ਹਰ ਸੁਆਮੀ, ਸੋ ਗੁਰ ਨਾਮ ਦਿਓ, ਸੰਤ ਪ੍ਰਹਿਲਾਦ ਕੀ ਪੈ ਜਿਨ ਰਾਖੀ, ਹਰਨਾਕਸ਼ ਨਖ ਬਿਦਰਿਓ। ਅਖੀਰਲਾ ਬੰਚ ਕਹਿੰਦੇ ਨੇ ਘਰ ਕੇ ਦੇਵ ਪਿਤਰ ਕੀ ਛੋਡੀ, ਗੁਰ ਕੋ ਸ਼ਬਦ ਲਿਓ। ਕਬੀਰ ਕਹਿੰਦਾ ਵੀ ਗੱਲ ਸੁਣ ਲਓ, ਇਹ ਸਾਨੂੰ ਦੱਸ ਰਿਹਾ ਕਿ ਮੈਂ ਜਿਹੜੀ ਪਿਤਾ ਪੁਰਖੀ ਕੰਮ ਸੀ ਮੈਂ ਛੱਡ ਦਿੱਤਾ। ਹੁਣ ਪਿਤਾ ਪੁਰਖੀ ਕੰਮ ਸੂਤ ਬੁਣਨ ਦਾ ਨਹੀਂ ਛੱਡਿਆ, ਪਰ ਇਹ ਹੈ ਕਿ ਜਿਹੜੇ ਸਾਡੇ ਪਿਤਾ ਪੁਰਖੀ ਕੀ ਕਰਦੇ ਸੀਗੇ, ਵੀ ਜੇਕਰ ਕੋਈ ਗੱਲ ਪੁੱਛਣੀ ਹੈ ਤੇ ਤੁਸੀਂ ਜਾ ਕੇ ਕਿਸੇ ਪੰਡਿਤ ਨੂੰ ਪੁੱਛ ਲਓ, ਤੁਸੀਂ ਕੀ ਕਰਨਾ ਹੈ ਘਰ ਵਿੱਚ ਕੋਈ ਮੂਰਤੀ ਲੈ ਆਓ ਉਹਦੀ ਪੂਜਾ ਕਰੋ,
ਕਬੀਰ ਕਹਿੰਦਾ ਮੈਂ ਇਹ ਕੰਮਾਂ 'ਚ ਪੈਂਦਾ ਹੀ ਨਹੀਂ, ਮੈਨੂੰ ਇਹ ਪਸੰਦ ਹੀ ਨਹੀਂ। ਹੁਣ ਦੇਖੋ ਮਾਂ ਨਾਲ ਝਗੜਾ ਵੀ ਇਸ ਕਰਕੇ ਸੀ, ਮਾਂ ਕਹਿੰਦੀ ਸੀ ਵੀ ਇਸ ਤਰ੍ਹਾਂ ਰੱਬ ਜਪੀਦਾ, ਤੂੰ ਹੋਰ ਤਰ੍ਹਾਂ ਹੀ ਕਹਿੰਦਾ। ਹੋ ਸਕਦਾ ਕਬੀਰ ਦੇ ਜਿਹੜੇ ਕੋਈ ਹੋਰ ਆਲੇ ਦੁਆਲੇ ਜਾਂ ਉਹਦੇ ਘਰ ਦੇ ਹੋਣ, ਉਹ ਮਾਲਾ ਫੇਰਦੇ ਹੋਣ, ਕਬੀਰ ਕੋਈ ਮੇਰੀ ਮਾਲਾ ਤੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਉਹਨੇ ਇਸ ਗੱਲ ਨੂੰ ਬਗਾਵਤ ਕਰਤੀ ਹੋਵੇ। ਸੋ ਕਬੀਰ ਦੇ ਬਾਗੀ ਸੁਭਾਅ ਕਰਕੇ, ਮੈਂ ਉੱਤੇ ਕਿਹਾ ਨਾ ਭਗਤਾਂ ਤੇ ਸਰਸਾਰੀਆਂ ਜੋੜ ਕੇ ਦਿਲਾਇਆ, ਉਹਦੇ ਬਾਗੀ ਸੁਭਾਅ ਕਰਕੇ ਉਹਦੇ ਘਰ ਤੋਂ ਹੀ ਉਹਦੀ ਵਿਰੋਧਤਾ ਹੋ ਰਹੀ ਹੈ। ਪਰ ਕਬੀਰ ਸ਼ਰੇਆਮ ਕਹਿੰਦਾ, ਦੇਖੋ ਅਖੀਰਲਾ ਬੰਦਾ, ਉਹ ਕਹਿੰਦਾ ਵੀ ਗੱਲ ਸੁਣ ਲਓ, ਘਰ ਕੇ ਦੇ ਪਿੱਤਰ ਕੀ ਛੋੜੀ, ਗੁਰ ਕੋ ਸ਼ਬਦ ਲਿਓ। ਮੈਂ ਤੇ ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਮੈਨੂੰ ਇਹ ਜਿਹੜੀ ਪਿਤਾ ਪੁਰਖੀ ਭਾਵ, ਜਿਹੜੇ ਘਰ 'ਚ ਇਹ ਪਿਤਰਾਂ ਦੀ ਪੂਜਾ ਜਾਂ ਇਹ ਦੂਜਿਆਂ ਦੀ ਪੂਜਾ ਜਾਂ ਮੂਰਤੀ ਪੂਜਾ ਜਾਂ ਕੁਝ ਵੀ ਕਰਦੇ ਸੀ, ਮੈਂ ਨਹੀਂ ਕਰਨੀ। ਘਰ ਕੇ ਦੇ ਪਿੱਤਰ ਕੀ ਛੋਟੀ, ਗੁਰ ਕੋ ਸ਼ਬਦ ਲਿਓ, ਕਿਉਂਕਿ ਮੈਂ ਗੁਰੂ ਦਾ ਸ਼ਬਦ ਲੈ ਲਿਆ ਤੇ ਕਹਤ ਕਬੀਰ ਸਗਲ ਪਾਪ ਖੰਡਨ ਸੰਤਾਂ। ਕਬੀਰ ਸਾਹਿਬ ਕਹਿੰਦੇ ਵੀ ਸੁਣ ਲਓ, ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਉਹ ਸਗਲ ਪਾਪ ਖੰਡਨ, ਸਾਰਿਆਂ ਪਾਪਾਂ ਦਾ ਖੰਡਨ ਕਰ ਦਿੰਦਾ ਤੇ ਸੰਤਾਂ ਲੈ ਦੇ। ਜਿਹੜੇ ਸੰਤ ਪੁਰਸ਼ ਭਾਵ ਜਿਹੜੇ ਸਚਾਰ ਪੁਰਸ਼ ਨੇ, ਉਹਨਾਂ ਦਾ ਉਧਾਰ ਆਪ ਕਰਦਾ ਵਾਹਿਗੁਰੂ। ਤੋ ਸੰਗਤ ਜੀ, ਅੱਜ ਦਾ ਜਿਹੜਾ ਸ਼ਬਦ ਹੈ ਨਾ, ਇਹ 'ਚ ਜਿਹੜੀਆਂ ਦੋ ਗੱਲਾਂ ਉੱਭਰ ਕੇ ਸਾਹਮਣੇ ਆਈਆਂ ਨੇ, ਬਈ ਇੱਕ ਤੇ ਭਗਤਾਂ ਤੇ ਸਰਸਾਰੀਆਂ ਦਾ ਜੋੜ ਕਦੀ ਨਹੀਂ ਆਉਂਦਾ, ਦੂਜੀ ਗੱਲ ਹੈ ਭਗਤਾਂ ਦਾ ਕਿਉਂ ਨਹੀਂ ਆਉਂਦਾ, ਕਿਉਂਕਿ ਭਗਤਾਂ ਦਾ ਜੀਵਨ ਸੱਚ ਤੇ ਆਧਾਰਿਤ ਹੈ। ਸਚਿਆਰ ਮਨੁੱਖ ਕਦੀ ਸੱਚ ਦਾ ਪੱਲਾ ਨਹੀਂ ਛੱਡਦਾ, ਪਰੰਤੂ ਸੰਸਾਰੀ ਜਿਹੜਾ ਹੈ ਉਹ ਤੇ ਪਲ ਪਲ ਤੇ ਝੂਠ ਬੋਲ ਸਕਦਾ ਹੈ, ਪਲ ਪਲ ਤੇ ਬਦਲ ਸਕਦਾ ਹੈ, ਪਲ ਪਲ ਤੇ ਬੇਈਮਾਨੀ ਕਰ ਸਕਦਾ ਹੈ। ਤੋ ਇਸ ਕਰਕੇ ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਇਹ ਰਸਤਾ ਬੜਾ ਔਖਾ ਹੈ, ਜਿਹੜਾ ਪ੍ਰਚਾਰ ਦਾ ਰਸਤਾ ਹੈ ਸੰਗਤ ਜੀ, ਇਹ ਬੜਾ ਔਖਾ ਹੈ। ਆਪਾਂ ਦੇਖੀਏ ਵੀ ਪ੍ਰਚਾਰਕ ਦੇ ਰਸਤੇ 'ਚ ਕੀ ਰੁਕਾਵਟ ਆ। ਮੇਰੇ ਕੋਲ 2 ਮਿੰਟ ਹੈਗੇ ਨੇ, ਤੁਹਾਡੇ ਨਾਲ ਸਾਂਝੀ ਕਰ ਜਾਵਾਂਗਾ। ਦੇਖੋ ਜੀ, ਹਰੇਕ ਸਿੱਖ ਪ੍ਰਚਾਰਕ ਹੈ, ਪਰ ਯਾਦ ਰੱਖਿਓ ਜੇ ਆਪਾਂ ਸੱਚਮੁੱਚ ਪ੍ਰਚਾਰ ਕਰਨਾ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਕਿਉਂਕਿ ਸਾਡਾ ਫਰਜ਼ ਹੈ, ਸਾਡੀ ਡਿਊਟੀ ਲੱਗੀ ਹੈ ਕਿ ਆਪ ਜਪਿਆ ਔਰ ਨਾਮ ਜਪਾਵੇ। ਮੈਂ ਹਰ ਹਫ਼ਤੇ ਗੱਲ ਕਹਿੰਦਾ ਹੁੰਦਾ, ਇਹ ਆਪਸ਼ਨਲ ਨਹੀਂ ਹੈ ਪ੍ਰਚਾਰ ਕਰੀਏ ਕਿ ਨਹੀਂ ਕਰੀਏ, ਸਾਡੇ ਲਈ ਕੰਪਲਸਰੀ ਹੈ। ਜਿਵੇਂ ਜਿਉਣ ਲਈ ਸਾਨੂੰ ਸਾਹ ਚਾਹੀਦਾ, ਇਸ ਤਰ੍ਹਾਂ ਸਿੱਖ ਕੌਣ ਲਈ ਸਾਨੂੰ ਪ੍ਰਚਾਰ ਕਰਨਾ ਚ ਪੈਣਾ। ਪਰ ਇੱਕ ਗੱਲ ਦੇਖਣਾ ਕਿ ਪ੍ਰਚਾਰ ਕਰਨਾ ਸੌਖਾ ਨਹੀਂ। ਤੁਸੀਂ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਕਰ ਲਓ, ਗੁਰੂ ਨਾਨਕ ਸਾਹਿਬ ਜੀ ਨੇ ਜਿੰਨਾ ਮਤਲਬ ਆਪਣਾ ਜੀਵਨ ਕੱਟਿਆ ਹੈ, ਉਸ ਜੀਵਨ 'ਚ ਗੁਰੂ ਨਾਨਕ ਸਾਹਿਬ ਨੇ ਕੋਈ ਆਪਣੇ ਸੁੱਖ ਦੇ ਸਾਧਨ ਨਹੀਂ ਲੱਭੇ। ਕੰਫਰਟੇਬਲ ਜੀਵਨ, ਅਸੀਂ ਕਹਿੰਦੇ ਸਾਨੂੰ ਕੰਫਰਟੇਬਲ ਲਾਈਫ ਚਾਹੀਦਾ, ਸਾਨੂੰ ਘਰ ਵੀ ਕੰਫਰਟੇਬਲ ਚਾਹੀਦਾ ਹੈ, ਸਾਡਾ ਬਿਜ਼ਨਸ ਵੀ ਕੰਫਰਟੇਬਲ ਹੋਵੇ, ਸਾਡਾ ਸਮਾਜ ਵੀ ਕੰਫਰਟੇਬਲ ਹੋਵੇ, ਸਾਨੂੰ ਤੇ ਅਸੀਂ ਕੰਫਰਟੇਬਲ ਜੀ ਫਸ ਗਏ। ਪਰੰਤੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੱਥੇ ਕਿੱਥੇ ਤੱਕ ਪੈਦਲ ਗਏ ਹੋਣੇ ਨੇ, ਰੇਤ ਕੱਕ ਆਹਾਰ ਕਰ, ਜਿਹੜਾ ਕੁਛ ਆਉਂਦਾ ਸਮਾਂ ਹੈ ਨਹੀਂ ਹੈ ਤੇ। ਪਰ ਗੁਰੂ ਨਾਨਕ ਸਾਹਿਬ ਜੀ ਨੂੰ ਦੇਖੋ, ਉੱਠ ਕੇ ਔਖਿਆਈਆਂ ਕਿੰਨੀਆਂ ਆਈਆਂ ਨੇ, ਭਗਤਾਂ ਤੇ ਸਰਸਾਰੀਆਂ ਜੋੜ ਕੇ ਦਿਲਾਇਆ। ਗੁਰੂ ਨਾਨਕ ਸਾਹਿਬ ਆਪ ਕਹਿੰਦੇ ਨੇ ਕਿ ਕੋਈ ਆਖਿਆ ਭੂਤਨਾ, ਕੋ ਕਹਿ ਬਤਾਲਾ, ਕੋਈ ਆਖਿਆ ਆਦਮੀ ਨਾਨਕ ਵਿਚਾਰ। ਗੁਰੂ ਨਾਨਕ ਸਾਹਿਬ ਨੂੰ ਲੋਕਾਂ ਨੇ ਭੂਤਨਾ ਵੀ ਕਿਹਾ, ਬੇਤਾਲਾ ਵੀ ਕਿਹਾ। ਤੁਸੀਂ ਬਾਕੀ ਤੇ ਗੱਲ ਛੱਡੋ ਜੀ, 9 ਸਾਲ ਦੀ ਉਮਰ 'ਚ ਜੇ ਕਿਹਾ ਜਾਂਦਾ ਵੀ 9 ਸਾਲ ਦੀ ਉਮਰ ਸੀ, ਜਿੰਨੀ ਵੀ ਸੀ, ਜਿਸ ਵੇਲੇ ਜਨੇਊ ਪਾਉਣ ਲੱਗੇ ਨੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਨਾਂਹ ਕਰਤੀ, ਹੈ ਨਾ ਭਗਤ ਤੇ ਸੰਸਾਰੀਆਂ ਦਾ ਜੀਵਨ ਵੱਖਰਾ। ਉਹ ਕਹਿੰਦਾ ਮੈਂ ਤੇ ਨਹੀਂ ਪਾਉਣਾ। ਲਓ ਹੁਣ ਤੁਹਾਡੇ ਜਿਸ ਵੇਲੇ ਨੇ ਕਿਹਾ ਹੋਣਾ ਕਿ ਮੈਂ ਨਹੀਂ ਪਾਉਣਾ, ਉਸ ਵੇਲੇ ਉੱਥੇ ਭਾਣਾ ਕੀ ਵਰਤਿਆ ਹੋਣਾ, ਮਾਹੌਲ ਕੀ ਹੋਣਾ, ਪਿਓ ਵੀ ਨਾਰਾਜ਼, ਮਾਂ ਵੀ ਨਾਰਾਜ਼, ਸਮਾਜ ਵੀ ਨਾਰਾਜ਼, ਪੰਡਿਤ ਜੀ ਵੀ ਨਾਰਾਜ਼, ਸਾਰੇ ਨਾਰਾਜ਼। ਪਰੰਤੂ ਗੁਰੂ ਨਾਨਕ ਕਹਿੰਦਾ ਵੀ ਮੈਂ ਤੇ ਸੱਚ ਤੇ ਚੱਲਣਾ, ਮੈਂ ਇਹਨਾਂ ਪਖੰਡਾਂ 'ਚ ਨਹੀਂ ਪੈਣਾ। ਤੇ ਹੁਣ ਤੁਸੀਂ ਦੱਸੋ ਗੁਰੂ ਨਾਨਕ ਦਾ ਜੀਵਨ ਕਿਹੋ ਜਿਹਾ ਹੋਵੇਗਾ, ਬੜਾ ਔਖਾ ਹੈ। ਘਰ ਤੋਂ ਵਿਰੋਧਤਾ ਸ਼ੁਰੂ ਹੋ ਜਾਏ, ਕਰਦਿਆਂ ਨੂੰ ਕਿਉਂ ਕਰਦਾ ਕੀ ਪਿਆ, ਨਹੀਂ ਉਹ ਇਸੇ ਕਹਿੰਦੇ ਕੋਈ ਆਖੇ ਭੂਤਨਾ, ਕੋਈ ਕਹਿ ਬੇਤਾਲਾ, ਕਈ ਕਹਿੰਦੇ ਤੇ ਐਵੇਂ ਤੁਰਿਆ ਰਹਿੰਦਾ, ਕੋਈ ਆਖੇ ਆਦਮੀ ਨਾਨਕ ਵਿਚਾਰ। ਹਾਂ, ਜਿਹੜੇ ਸਚਿਆਰ ਜਾਂ ਸਮਝਣ ਵਾਲੇ ਸਨ ਉਹ ਕਹਿੰਦੇ ਸਨ ਕੋਈ ਆਖਿਆ ਆਦਮੀ ਨਾਨਕ ਵਿਚਾਰਾ। ਤੇ ਸੰਗਤ ਜੀ, ਸਮਾਂ ਹੋ ਚੱਲਿਆ, ਤੁਸੀਂ ਆਪ ਦੇਖ ਲਓ, ਜੇ ਦੂਜੇ ਗੁਰੂ ਸਾਹਿਬਾਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਦੇਖ ਲਓ, ਬਈ ਉਹ ਉਹਨਾਂ ਦਾ ਜੀਵਨ ਕੋਈ ਐਡਾ ਸੌਖਾ ਨਹੀਂ ਸੀਗਾ, ਪਰ ਕਿਸ ਵੇਲੇ ਹੋਇਆ, ਪਹਿਲੇ ਤੇ ਪਿਤਾ ਪੁਰਖੀ ਕੰਮ ਕਰਦੇ ਸੀ, ਪਰ ਜਿਸ ਵੇਲੇ ਛੱਡ ਕੇ ਗੁਰੂ ਨਾਨਕ ਦੇ ਦਰਬਾਰ 'ਚ ਆ ਗਏ, ਫਿਰ ਸੱਚ ਦੇ ਪੱਲੇ ਲੱਗੇ। ਤੇ ਸੱਤ, ਆਮ ਤੌਰ ਤੇ ਸੱਤ ਸਟੋਰੀਜ਼ ਜਿਹੜੀਆਂ ਨੂੰ ਨਾਲ ਜੁੜੀਆਂ ਨੇ, ਬਈ ਕਿੰਨੇ ਜੇ ਅੱਧੀ ਰਾਤ ਕਿਹਾ ਬਈ ਚੱਲ ਐ ਕੱਪੜੇ ਧੋ ਕੇ ਲਿਆ, ਮਹਾਰਾਜ ਉੱਠ ਪਏ, ਕੰਧ ਬੜਾ ਬੜਾ ਦਿੱਤੀ, ਮੋਈ ਚੂਈ ਬਾਹਰ ਸੁੱਟ ਸੁੱਟ ਦਿੱਤੀ। ਮੇਰਾ ਮਤਲਬ ਇਹ ਹੈ ਕਿ ਉਸ ਵੇਲੇ ਉਹਨਾਂ ਦਾ ਆਮ ਜੀਵਨ ਸੰਸਾਰੀਆਂ ਦੇ ਜੀਵਨ ਨਾਲੋਂ ਕਿੰਨਾ ਕੁ ਫਰਕ ਹੋਏਗਾ। ਫਿਰ ਜਿਸ ਵੇਲੇ ਗੁਰਗੱਦੀ ਮਿਲੀ ਹੈ, ਗੁਰੂ ਨਾਨਕ ਸਾਹਿਬ ਦੇ ਜਿਹੜੇ
ਫਰਜ਼ੰਦ ਸਨ ਬਾਬਾ ਸ੍ਰੀ ਚੰਦ, ਬਾਬਾ ਲਖਮੀ ਚੰਦ, ਉਹਨਾਂ ਦੀ ਵਿਰੋਧਤਾ ਸਾਰਨੀ ਪਈ। ਇਸ ਤਰ੍ਹਾਂ ਤੀਸਰੇ ਗੁਰੂ ਸਾਹਿਬਾਨ ਭਾਈ ਦਾਤੂ ਨੂੰ ਲੱਤ ਕੱਢ ਮਾਰੀ। ਕਹਿਣ ਦਾ ਮਤਲਬ ਇਹ ਹੈ ਕਿ ਪ੍ਰਚਾਰਕ ਦਾ ਕੰਮ, ਪ੍ਰਚਾਰ ਕਰਨਾ, ਸਚਿਆਰ ਬਣਨਾ ਇਹ ਸੌਖਾ ਕੰਮ ਨਹੀਂ ਹੈ। ਮੈਂ ਵਿੱਚ ਵੀ ਬੇਨਤੀ ਕੀਤੀ ਸੀ ਕਿ ਜਿੰਨੇ ਸ਼ਹੀਦ ਸਿੰਘ ਸਾਡੇ ਹੋਏ ਨੇ ਉਹਨਾਂ ਨੂੰ ਕਿਸ ਕਰਕੇ ਸ਼ਹੀਦੀ ਦੇਣੀ ਪਈ? ਸਿਰਫ ਇਸ ਕਰਕੇ ਸੱਚ ਦਾ ਪੱਲਾ ਨਹੀਂ ਛੱਡਿਆ, ਸੱਚ ਦਾ ਪੱਲਾ ਨਹੀਂ ਛੱਡਿਆ, ਸਰੀਰ ਆਪਣਾ ਤਿਆਗ ਦਿੱਤਾ। ਔਰ ਅਣਗਿਣਤ ਸ਼ਹੀਦੀਆਂ ਨੇ ਅੱਜ ਤੱਕ ਹੋ ਰਹੀਆਂ ਨੇ ਜਿਹੜੇ ਸੱਚ ਦਾ ਪੱਲਾ ਨਹੀਂ ਛੱਡਦੇ। ਤੋ ਅੱਜ ਦੇ ਇਸ ਸ਼ਬਦ ਵਿੱਚ ਕਬੀਰ ਸਾਹਿਬ ਜੀ ਨੇ ਸਾਨੂੰ ਦੱਸਿਆ ਕਿ ਭਲਿਓ ਜੇ ਤੁਸੀਂ ਸਚਿਆਰ ਮਨੁੱਖ ਬਣਨਾ ਫਿਰ ਤਿਆਰ ਹੋ ਜਾਓ, ਫਿਰ ਸੰਸਾਰ ਦੀ ਪਰਵਾਹ ਨਾ ਕਰੋ। ਹਾਂ, ਬਿਸ਼ਰਤੇ ਤੁਹਾਨੂੰ ਇਹ ਬਿਲਕੁਲ ਗਰੰਟੀ ਹੋਣੀ ਚਾਹੀਦੀ ਕਿ ਤੁਸੀਂ ਸੱਚ ਦੇ ਰਸਤੇ ਤੇ, ਫਿਰ ਕਿਸੇ ਦੀ ਪਰਵਾਹ ਨਹੀਂ ਕਰਨੀ, ਕਿਉਂਕਿ ਜਿਹੜਾ ਸਚਿਆਰ ਹੈ ਉਹਦੇ ਨਾਲ ਨਿਰੰਕਾਰ ਹੈ। ਆਪਾਂ ਦੁਨੀਆਦਾਰ ਨਾ ਬਣੀਏ, ਸਚਿਆਰ ਬਣੀਏ, ਨਿਰੰਕਾਰ ਸਾਡੀ ਰੱਖਿਆ ਕਰੇਗਾ। ਸ਼ਬਦ ਵਿਚਾਰ ਕਰਦੇ ਬਹੁਤ ਸਾਰੀਆਂ ਤਰੁੱਟੀਆਂ ਗਲਤੀਆਂ ਹੋ ਗਈਆਂ, ਉਹਦੀ ਖਿਮਾ ਬਖਸ਼ਿਸ਼ ਕਰਨਾ ਜੀ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।